ਜਿੰਨੀ ਸੇਵਾ ਕਰੋਗੇ ਉਨਾ ਹੀ ਦੂਸਰਿਆਂ ਨੂੰ ਮਿਲਦਾ ਅਤੇ ਅੰਦਰੋਂ ਖੁਸ਼ੀ ਵੀ ਮਿਲਦੀ। ਮੈਂ ਛੋਟੀ ਉਮਰ ਤੋਂ ਹੀ ਸ਼ੁਰੂ ਕੀਤਾ ਗੁਰਦੁਆਰੇ ਵੀ, ਉੱਥੋਂ ਵੀ ਮੈਂ ਦੂਸਰਿਆਂ ਨੂੰ ਸੇਵਾ ਕਰਦੇ ਵੀ ਮੈਨੂੰ ਉੱਥੋਂ ਵੀ ਇੰਸਪੀਰੇਸ਼ਨ ਮਿਲੀ ਕਿ ਜਦੋਂ ਨਾਨੀ ਨਾਲ ਮੈਂ ਪਾਣੀ ਦੀ ਗਲਾਸ ਭਰਦੀ ਸੀ, ਰੋਟੀ 'ਤੇ ਮੱਖਣ ਲਾਉਣਾ, ਉਹ ਵੀ ਬਸ ਖੁਸ਼ੀ ਨਾਲ ਸਾਰੇ ਕਰ ਰਹੇ ਸੀਗੇ। ਉੱਥੋਂ ਵੀ ਇੱਕ ਨਾ ਫੁਲਫਿਲਮੈਂਟ ਉਹ ਫੀਲਿੰਗ ਆਉਂਦੀ ਸੀ। ਇਹ ਪੀਪਲ ਸਟਾਰਟ ਕਰਦੇ ਆ ਕਿਉਂਕਿ ਉਹਨਾਂ ਨੂੰ ਹੁੰਦਾ ਕਿ ਓਕੇ, ਜਿਸ ਤਰ੍ਹਾਂ ਆਈਵ ਸੀਨ ਸਮ ਲੇਡੀਜ਼, ਮੇਰੀਆਂ ਫਰੈਂਡਸ ਹੈਗੀਆਂ ਨੇ ਜਿਹੜੀਆਂ ਕਿ ਦੇ ਵਰ ਸੇਇੰਗ ਕਿ ਅਸੀਂ ਨਵੇਂ ਆਏ, ਕੀ ਕਰੀਏ, ਸਕੂਲ 'ਚ ਵੋਲੰਟੀਅਰ ਕਰੋ। ਇਵੈਂਚੁਅਲੀ ਉਹਦੇ ਵਿੱਚ ਉਹ ਕਰਦੇ ਕਰਦੇ ਉਹਨਾਂ ਨੂੰ ਫਿਰ ਇੰਨਾ ਕਹਿੰਦੇ ਹੁੰਦੇ ਰਿਜ਼ਕ ਆ ਜਾਂਦਾ, ਮਜ਼ਾ ਆਉਣ ਲੱਗ ਜਾਂਦਾ। ਦੇ ਇੰਜੋਏ ਵਟ ਦੇ ਡੂਇੰਗ। ਕਹਿੰਦੇ ਸਾਡੇ ਹਰ ਕਿਸੇ ਕੋਲ ਆਪੋ ਆਪਣਾ ਬੈਗੇਜ ਹੈ। ਬਿਲਕੁਲ। ਪਰ ਕੁਝ ਲੋਕ ਜਿਹੜੇ ਆ ਸਿਰਫ ਉਸ ਨੂੰ ਬੋਝ ਮੰਨ ਕੇ ਚੱਲ ਰਹੇ ਆ, ਤੇ ਕੁਝ ਲੋਕ ਹੈਗੇ ਆ ਜਿਹੜੇ ਕਹਿੰਦੇ ਆ ਕਿ ਅਸੀਂ ਇਹ ਤੋਂ ਪ੍ਰੇਰਨਾ ਲੈਂਦੇ ਆ ਤੇ ਚਲੋ ਰਲ ਕੇ ਕੁਛ ਕਰਨ ਦੀ ਕੋਸ਼ਿਸ਼ ਕਰਦੇ ਆ। ਵੀ ਕੈਨ ਟੇਕ ਇਟ ਫॉर ਗ੍ਰਾਂਟਡ ਵੀ ਸਾਨੂੰ ਹਮੇਸ਼ਾ ਟੋਏ ਮਿਲਣੇ ਹੀ ਆ, ਜਾਂ ਤੁਸੀਂ ਕਿਸੇ ਚਿਲਡਰਨਸ ਹਸਪੀਟਲ ਜਾਓ ਜਾਂ ਇਵਨ ਡ੍ਰੌਪ ਇਨ ਸੈਂਟਰ ਜਾਓ ਜਾਂ ਕੁਛ ਡੋਨੇਟ ਕਰਦੇ ਆ। ਸੋ ਟੂ ਮੀ ਦੈਟਸ ਆਲਸੋ ਪਾਰਟ ਆਫ ਟੀਚਿੰਗ ਕਿਡਸ ਹਾਊ ਟੂ ਵੋਲੰਟੀਅਰ, ਕਿ ਜਦੋਂ ਜਾ ਕੇ ਦੇਖਣ ਦੇਸੀ ਕਿ ਸਾਨੂੰ ਤਾਂ ਘਰ ਬੈਠਿਆਂ ਨੂੰ ਸਭ ਕੁਛ ਮਿਲ ਰਿਹਾ, ਬਟ ਅਸੀਂ ਸਾਰੀ ਦੁਨੀਆ ਇੰਨੀ ਲੱਕੀ ਨਹੀਂ ਹੈਗੀ। ਐਂਡ ਦੈਟ ਗਿਵਸ them that sense of community ਕਿ ਹਾਊ ਡੂ ਵੀ ਮੇਕ ਸ਼ੋਰ ਕਿ ਆਪਾਂ ਸਾਰੀ ਕਮਿਊਨਿਟੀ ਦੇ ਵਿੱਚ ਰਲ ਕੇ ਸਾਰਿਆਂ ਦੇ ਨਾਲ ਹੀ ਕੰਮ। ਇੱਕ ਵਾਰ ਆਪਾਂ ਕੈਲਗਰੀ ਵੂਮਨ ਸ਼ੈਲਟਰ ਆਪਾਂ ਗਏ ਸੀਗੇ ਐਂਡ ਵੀ ਵਰ ਡ੍ਰੌਪਿੰਗ ਆਫ ਸਮ ਫੂਡ ਐਂਡ ਥੋੜ੍ਹੇ ਚੋਕਲੇਟਸ ਅਤੇ ਥੋੜ੍ਹੇ ਟੋਇਜ਼ ਵੀ ਸੀਗੇ। ਔਰ ਇੱਕ ਵੋਲੰਟੀਅਰ, ਮੈਂ ਉਹਦਾ ਨਾਮ ਨਹੀਂ ਲਊਂਗੀ, ਬਟ ਉਹਦਾ ਪਹਿਲਾ ਟਾਈਮ ਸੀਗਾ ਵੋਲੰਟੀਅਰ ਕਰਨਾ ਆਪਣੇ ਨਾਲ, ਅਤੇ ਉਹ ਪਤਾ ਸੀਗਾ ਉਹਦੇ ਪੇਰੈਂਟਸ ਨੇ ਜ਼ਬਰਦਸਤੀ ਭੇਜਿਆ। ਐਂਡ ਉਹ ਫਿਰ ਗਿਆ, ਉਹਨੇ ਫਿਰ 2 ਸਾਲ, ਆਈ ਥਿੰਕ 5 ਸਾਲ ਦਾ ਬੱਚਾ ਸੀਗਾ, ਉਹਨੇ ਉਹਦੇ ਨਾਲ ਇੰਟਰੈਕਟ ਕੀਤਾ, ਉਹਨੂੰ ਇੱਕ ਸੀਰੀਅਲ ਬਾਕਸ ਦਿੱਤਾ, ਲੱਕੀ ਚਾਰਮਸ ਦਾ, ਇੱਕ ਹਨੀ ਨਟ ਚੀਰੀਓਜ਼ ਦਾ, ਚਾਕਲੇਟ ਬਾਰ ਦਿੱਤੀ, ਅਤੇ ਫਿਰ ਉਹ ਬੱਚੇ ਦਾ ਰੋਣਾ ਨਿਕਲ ਗਿਆ ਕਿ ਆ ਪਹਿਲੀ ਵਾਰ ਮੈਨੂੰ ਆ ਚਾਕਲੇਟ ਮਿਲ ਰਹੀ ਆ ਅਤੇ ਇੰਨੇ ਚਿਰ ਬਾਅਦ ਮੈਨੂੰ ਆ ਸੀਰੀਅਲ ਮਿਲ ਰਿਹਾ। ਕਿ ਉਹਦਾ ਰੋਣਾ ਨਿਕਲਿਆ ਸੀਗਾ ਕਿ ਮੈਨੂੰ ਇੰਨੀ ਖੁਸ਼ੀ ਹੋ ਰਹੀ ਆ। ਅਤੇ ਫਿਰ ਉਹ ਵੋਲੰਟੀਅਰ ਬਾਅਦ 'ਚ ਆਇਆ ਅਤੇ ਮੇਰੇ ਨਾਲ ਗੱਲ ਕੀਤੀ, ਕਹਿੰਦਾ ਕਿ ਕਿੰਨੀਆਂ ਚੀਜ਼ਾਂ ਮੈਂ ਫॉर ਗ੍ਰਾਂਟਡ ਲਈਆਂ। ਐਂਡ ਉਹਨਾਂ ਨੇ ਫਿਰ ਨਾਲ ਦੀ ਨਾਲ ਆਪਣੇ ਮਮ ਡੈਡ ਨੂੰ ਫੋਨ ਕੀਤਾ ਕਿ ਆਈ ਐਮ ਸੋ ਸੋਰੀ ਕਿ ਮੈਂ ਤੁਹਾਡੇ ਨਾਲ ਫੋਨ ਪਿੱਛੇ ਲੜ ਰਿਹਾ ਸੀਗਾ ਕਿ ਮੈਨੂੰ ਨਹੀਂ ਚਾਹੀਦਾ ਨਵਾਂ, ਮੈਂ ਬਿਲਕੁਲ ਠੀਕ ਆ, ਕਿ ਮੈਂ ਸੋਰੀ ਮੈਂ ਤੁਹਾਡੇ ਨਾਲ ਲੜਿਆ, ਬਟ ਕਿ ਆਈ ਐਮ ਸੋਰੀ ਕਿ ਮੈਂ ਕਈ ਚੀਜ਼ਾਂ ਫॉर ਗ੍ਰਾਂਟਡ ਲਈਆਂ, ਕਿ ਥੈਂਕ ਯੂ ਤੁਸੀਂ ਜੋ ਆਪਣੇ ਲਈ, ਮੇਰੇ ਫੈਮਿਲੀ ਲਈ ਮੈਨੂੰ ਪ੍ਰੋਵਾਈਡ ਕਰਦੇ ਹੋ, ਕਿ ਇੰਨੇ ਛੋਟੇ ਬੱਚੇ ਜਿਨ੍ਹਾਂ ਕੋਲ ਨਹੀਂ ਆ। ਸੋ ਇਟ ਵਾਸ ਵੈਰੀ ਆਈ ਓਪਨਿੰਗ। ਉਹ ਕਹਿੰਦੇ ਜਿਹੜੀ ਸਾਡੀ ਰਨ ਹੁੰਦੀ ਆ ਉੱਥੇ ਉਹਨਾਂ ਦਾ ਟ੍ਰਾਂਸਪਲਾਂਟ ਬਰਥਡੇ ਮਨਾਇਆ ਜਾਂਦਾ। ਕਹਿੰਦੇ ਕਿ ਐਜ਼ ਯੰਗ ਐਜ਼ 4 year old ਜਿਨ੍ਹਾਂ ਨੂੰ ਟ੍ਰਾਂਸਪਲਾਂਟ ਮਿਲਿਆ ਹੋਇਆ, ਔਰ ਉਹਨਾਂ ਨੂੰ ਖੁਸ਼ ਦੇਖਣਾ, ਉਹਨਾਂ ਦੀ ਫੈਮਿਲੀ ਨੂੰ ਖੁਸ਼ ਦੇਖਣਾ, ਉੱਥੇ ਭੱਜਦਿਆਂ ਹੋਇਆ, ਕਹਿੰਦੇ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ। ਪਰ ਜਦੋਂ ਤੁਸੀਂ ਕਿਸੇ ਦੀ ਹੈਲਪ ਕਰਦੇ ਹੋ, ਤੁਸੀਂ ਆਪਣੇ ਆਪ ਨੂੰ ਵੀ ਹੀਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਜਦੋਂ ਤੁਸੀਂ ਉਹਨਾਂ ਦਾ ਬੈਗੇਜ ਯੂ ਕੈਨ ਟੇਕ ਦੈਟ ਹੋਮ। ਸੋ ਇਹ ਬਹੁਤ ਜ਼ਰੂਰੀ ਚੀਜ਼ ਹੈ ਵੋਲੰਟੀਅਰਿਜ਼ਮ ਦੇ ਵਿੱਚ, ਕਿ ਇੱਕ ਸਟੇਜ ਆਉਂਦਾ ਕਿ ਹਾਊ ਡੂ ਯੂ ਮੇਕ ਸ਼ੋਰ ਕਿ ਤੁਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਡਿਸਅਟੈਚ ਕਰੋ, ਉਹਦਾ ਅਟੈਚਮੈਂਟ ਨਹੀਂ ਲੈਣੀ। ਵੋਲੰਟੀਅਰਿਜ਼ਮ ਤੇ ਅੱਜ ਗੱਲਬਾਤ ਕਰਾਂਗੇ। ਕੈਨੇਡਾ ਦੇ ਵਿੱਚ ਵੋਲੰਟੀਅਰਿਜ਼ਮ ਕਿੰਨੀ ਜ਼ਿਆਦਾ ਜ਼ਰੂਰੀ ਹੈ, ਇਹ ਅਸੀਂ ਇੱਥੇ ਆ ਕੇ ਸਮਝਦੇ ਹਾਂ। ਸਾਨੂੰ ਨਹੀਂ ਪਤਾ ਹੁੰਦਾ ਕਿ ਇੱਥੇ ਜਦੋਂ ਅਸੀਂ ਆ ਕੇ ਰਹਿਣਾ ਸ਼ੁਰੂ ਕਰਦੇ ਹਾਂ ਕਿ ਕਿੱਥੇ ਜਾਣਾ, ਕਿੱਥੋਂ ਸਹੂਲਤਾਂ ਮਿਲਣੀਆਂ, ਕਿਸ ਤਰ੍ਹਾਂ ਦੀਆਂ ਸਰਵਿਸਿਜ਼ ਅਵੇਲੇਬਲ ਨੇ। ਐਜ਼ ਐਨ ਇਮੀਗ੍ਰੈਂਟ ਸਾਡੇ ਬਹੁਤ ਸਾਰੇ ਕੁਐਸਚਨਸ ਹੁੰਦੇ ਆ, ਸਾਡੇ ਉਹ ਸਵਾਲ ਕੌਣ ਆਨਸਰ ਕਰਦੇ ਨੇ? ਕੁਝ ਆਰਗੇਨਾਈਜੇਸ਼ਨਸ ਜਿਹੜੀਆਂ ਕਿ ਬਣਾਈਆਂ ਗਈਆਂ ਨੇ ਤਾਂ ਕਿ ਤੁਹਾਨੂੰ ਇੱਥੋਂ ਦੇ ਮਾਹੌਲ ਦੇ ਵਿੱਚ ਰਹਿਣ ਸਹਿਣ ਵਿੱਚ ਹੈਲਪ ਮਿਲੇ, ਮਦਦ ਮਿਲੇ, ਤਾਂ ਤੁਹਾਨੂੰ ਉਸ ਆਰਗੇਨਾਈਜੇਸ਼ਨ ਦੇ ਨਾਲ, ਜਿਵੇਂ ਕਿ ਇਮੀਗ੍ਰੈਂਟਸ ਵਾਸਤੇ ਖਾਸ ਤੌਰ 'ਤੇ ਬਣਾਏ ਗਏ, ਉਹਨਾਂ ਨਾਲ ਰਾਬਤਾ ਹੁੰਦਾ। ਫਿਰ ਉੱਥੇ ਜਿਨ੍ਹਾਂ ਕੋਲ ਜਾਂਦੇ ਹੋ ਤਾਂ ਨੋ ਡਾਊਟ ਕੁਝ ਹੈਗੇ ਨੇ ਜਿਹੜੇ ਇੰਪਲੋਇਡ ਨੇ, ਪਰ ਬਹੁਤ ਸਾਰੇ ਅਜਿਹੇ ਜਿਹੜੇ ਵੋਲੰਟੀਅਰ ਕਰਦੇ ਨੇ। ਇਸ ਤੋਂ ਇਲਾਵਾ ਤੁਸੀਂ ਹਸਪਤਾਲ ਦੇ ਵਿੱਚ ਜਾਓ ਤਾਂ ਬਹੁਤ ਸਾਰੇ ਲੋਕ ਤੁਹਾਨੂੰ ਅਜਿਹੇ ਮਿਲਣਗੇ ਜਿਹੜੇ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ ਤਿਆਰ ਨੇ, ਤੁਹਾਨੂੰ ਗਾਈਡ ਕਰਨ ਵਾਸਤੇ ਤਿਆਰ ਨੇ, ਅਤੇ ਹੋ ਸਕਦਾ ਉਹ ਸਿਰਫ ਵੋਲੰਟੀਅਰ ਕਰ ਰਹੇ ਹੋਣ। ਅਸੀਂ ਆਪਣੇ ਮਨ 'ਚ ਲੈ ਕੇ ਚੱਲਦੇ ਹਾਂ, ਅੱਛਾ ਇਹ ਤਾਂ ਇਹਨਾਂ ਦਾ ਕੰਮ ਹੈ, ਇਹਨਾਂ ਦੀ ਜੋਬ ਹੋਣੀ ਹੈ, ਪਰ ਬਹੁਤ ਸਾਰੇ ਇਵੈਂਟਸ, ਬਹੁਤ ਸਾਰੀਆਂ ਗਤੀਵਿਧੀਆਂ ਜਿਹੜੀਆਂ ਕਿ ਆਪਣੇ ਸ਼ਹਿਰ ਦੇ ਵਿੱਚ, ਆਪਣੇ ਸੂਬੇ ਦੇ ਵਿੱਚ ਹੁੰਦੀਆਂ, ਜਾਂ ਯੂਨੀਵਰਸਿਟੀਆਂ ਦੇ ਵਿੱਚ ਹੁੰਦੀਆਂ, ਜਾਂ ਫਿਰ ਨਾਨ ਪ੍ਰੋਫਿਟ ਆਰਗੇਨਾਈਜੇਸ਼ਨਸ ਦੇ ਜ਼ਰੀਏ ਹੁੰਦੀਆਂ, ਉਹਨਾਂ ਨੂੰ ਕਾਮਯਾਬ ਬਣਾਉਣ ਵਾਸਤੇ ਵੋਲੰਟੀਅਰਸ ਦਾ ਕੰਮ ਹੁੰਦਾ, ਉਹਨਾਂ ਦਾ ਆਪਣਾ ਯੋਗਦਾਨ ਹੁੰਦਾ। ਸੋ ਇਹਨੂੰ ਹੀ ਅਸੀਂ ਅੰਡਰਸਟੈਂਡ ਕਰਾਂਗੇ ਕਿ ਕੈਨੇਡਾ ਦੇ ਵਿੱਚ ਜੇਕਰ ਅਸੀਂ ਕਹਿੰਦੇ ਹਾਂ ਕਿ ਵੋਲੰਟੀਅਰ ਕਰਨਾ ਜ਼ਰੂਰੀ ਹੈ ਤਾਂ ਕਿਉਂ ਜ਼ਰੂਰੀ ਹੈ। ਸਾਨੂੰ ਐਜ਼ ਐਨ ਇਮੀਗ੍ਰੈਂਟ ਸ਼ਾਇਦ ਪਹਿਲਾਂ ਨਹੀਂ ਪਤਾ ਹੁੰਦਾ, ਇੱਥੇ ਰਹਿੰਦਿਆਂ ਹੋਇਆਂ ਪਤਾ ਲੱਗਦਾ ਜਦੋਂ ਅਸੀਂ ਨੌਕਰੀਆਂ ਵਾਸਤੇ ਅਪਲਾਈ ਵੀ ਕਰਦੇ ਹਾਂ। ਇਹ ਤਾਂ ਹੋਈ ਇਮੀਗ੍ਰੈਂਟਸ ਦੀ ਗੱਲ, ਪਰ ਸਾਡੇ ਉਹ ਬੱਚੇ, ਉਹ ਯੰਗਸਟਰਸ ਜਿਹੜੇ ਕਿ ਇੱਥੋਂ ਹੀ ਸ਼ੁਰੂਆਤ ਉਹਨਾਂ ਨੇ ਕੀਤੀ ਹੈ, ਯਾਨੀ ਕਿ ਬੋਰਨ ਐਂਡ ਬ੍ਰੌਟ ਅਪ ਇਨ ਕੈਨੇਡਾ, ਦੇ ਨੋ ਹਾਊ ਰੈਲੇਵੈਂਟ ਇਟ ਇਜ਼। ਸੋ ਇਸੇ ਨੂੰ ਹੀ ਲੈ ਕੇ ਅੱਜ ਦੀ ਡਿਸਕਸ਼ਨ ਜਿਹੜੀ ਮੇਰੇ ਪੈਨਲ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, 2 ਵੱਖਰੀਆਂ ਏਜ ਗਰੁੱਪਸ ਤੋਂ, ਖਾਸ ਅਜਿਹੀਆਂ ਫੀਮੇਲਸ ਜਿਨ੍ਹਾਂ ਨੇ ਇੰਨਾ ਸੋਹਣਾ ਨਾਮਣਾ ਆਪਣਾ ਖੱਟਿਆ ਹੈ, ਅਤੇ ਆਈ ਐਮ ਰੀਲੀ ਪ੍ਰਾਊਡ ਟੂ ਇੰਟਰੋਡਿਊਸ ਦੈਮ। ਸਾਡੇ ਨਾਲ ਨੇ ਰਵੀ ਨੱਥ ਜੀ, ਜਿਨ੍ਹਾਂ ਨੇ ਐਕਸਟੈਂਸਿਵ
ਟਾਈਮ ਜਿਹੜਾ ਹੈ ਆਪਣਾ ਕੰਮ ਦੇ ਨਾਲ ਵੋਲੰਟੀਅਰਿਜ਼ਮ ਨੂੰ ਸਮਰਪਿਤ ਕੀਤਾ ਹੈ। ਓਵਰ 35 years she has been here in Alberta and serving at various positions ਔਰ ਨਾਨ ਪ੍ਰੋਫਿਟ ਏਜੰਸੀਜ਼ ਦੇ ਨਾਲ ਕੰਮ ਜਿੱਥੇ ਕੀਤਾ ਉੱਥੇ ਆਪ ਫਾਊਂਡਰ ਵੀ ਨੇ। ਰਵੀਨਾਥ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਥੈਂਕ ਯੂ ਗੁਰਪ੍ਰੀਤ, ਥੈਂਕ ਯੂ ਫॉर ਹੈਵਿੰਗ ਮੀ ਔਨ ਰੈਡ ਐਫਐਮ ਟੁਡੇ। ਯੂ ਵੈਲਕਮ। ਐਂਡ ਇਹਦੇ ਨਾਲ ਹੀ ਨੌਜਵਾਨ ਪੀੜ੍ਹੀ ਸਾਡੇ ਨਾਲ ਦੀਪ ਬੜੈਚ ਸ਼ਾਮਲ ਨੇ, ਜਿਨ੍ਹਾਂ ਨੂੰ ਹਾਲ ਹੀ ਦੇ ਵਿੱਚ ਪ੍ਰੈਸਟੀਜੀਅਸ ਸਟਾਰਸ ਆਫ ਐਲਬਰਟਾ ਵੋਲੰਟੀਅਰ ਅਵਾਰਡ ਮਿਲਿਆ। ਇਹ ਕੁਝ ਕੁ ਦਿਨ ਪਹਿਲਾਂ ਦੀ ਇਹ ਗੱਲ ਹੈ, ਵੀਕਐਂਡ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਇਹ ਅਵਾਰਡ ਫੰਕਸ਼ਨ ਹੋਇਆ ਸੀ। ਦੀਪ ਸਾਡੇ ਨਾਲ ਸ਼ਾਮਲ ਹੋਣ ਜਾ ਰਹੇ ਨੇ ਔਰ ਇਹ ਵੀ ਦੱਸਦੇ ਹਾਂ ਕਿ ਇਹ ਆਪ ਵੀ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਯੂਥ ਹੈਲਪਿੰਗ ਯੂਥ ਦੇ ਨਾਲ ਜੁੜੇ ਹੋਏ ਨੇ। ਇਸ ਤੋਂ ਇਲਾਵਾ ਆਪਣੀ ਯੂਨੀਵਰਸਿਟੀ ਦੇ ਵਿੱਚ ਪੜ੍ਹਦਿਆਂ ਹੋਇਆਂ ਨਾਲ ਅਜਿਹੀਆਂ ਐਕਟੀਵਿਟੀਜ਼ ਜਿੱਥੇ ਕਿ ਵੋਲੰਟੀਅਰ ਕਰਨ ਦਾ ਮੌਕਾ ਮਿਲਦਾ ਕਦੇ ਨਹੀਂ ਆਪਣੇ ਹੱਥੋਂ ਜਾਣ ਦਿੰਦੇ। ਦੀਪ, ਬਹੁਤ ਬਹੁਤ ਸਵਾਗਤ। ਵੈਲਕਮ। ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ ਸੋ ਮਚ ਫॉर ਹੈਵਿੰਗ ਮੀ ਔਨ ਯੂਰ ਸ਼ੋ। ਯਾ ਮੋਸਟ ਵੈਲਕਮ। ਐਂਡ ਪਹਿਲਾਂ ਤਾਂ ਇਹ ਆਪਣੇ ਨਾ ਮੈਂ ਯੂਨਾਈਟਿਡ ਨੇਸ਼ਨਸ ਦੇ ਬਾਰੇ ਪੜ੍ਹ ਰਹੀ ਸੀਗੀ ਤੇ ਇਹ ਥੀਮ 2023 ਦਾ ਕਿ ਦ ਪਾਵਰ ਆਫ ਕਲੈਕਟਿਵ ਐਕਸ਼ਨ ਇਫ ਐਵਰੀਵਨ ਡਿਡ। ਸੋ ਸਾਨੂੰ ਸਾਰਿਆਂ ਨੂੰ ਸਮੂਹਕ ਤੌਰ ਦੇ ਉੱਤੇ ਕੰਮ ਕਰਨਾ ਜ਼ਰੂਰੀ ਜੇ ਹਰ ਕੋਈ ਆਪੋ ਆਪਣਾ ਯੋਗਦਾਨ ਪਾਈ ਜਾਵੇ, ਆਪੋ ਆਪਣਾ ਰੋਲ ਨਿਭਾਈ ਜਾਵੇ। ਸੋ ਸ਼ੁਰੂਆਤ ਕਰਾਂਗੇ ਰਵੀ ਜੀ ਤੁਹਾਡੇ ਤੋਂ। ਵਟ ਵੁੱਡ ਯੂ ਸੇ? ਆਈ ਥਿੰਕ ਇਟਸ ਵੈਰੀ ਇੰਪੋਰਟੈਂਟ ਕਿਉਂਕਿ ਆਪਾਂ ਜਦੋਂ ਦੇਖਦੇ ਹਾਂ, ਆਪਾਂ ਆਉਂਦੇ ਹਾਂ, ਸਾਡੀਆਂ ਐਕਸਪੈਕਟੇਸ਼ਨਸ ਹੁੰਦੀਆਂ ਨੇ ਇਹਨਾਂ ਕੰਟਰੀਜ਼ ਦੇ ਵਿੱਚ ਜਾਂ ਇੱਥੇ ਵੀ ਬੌਰਨ ਜਿਹੜੇ ਬੱਚੇ ਨੇ ਉਹ ਦੇਖਦੇ ਨੇ ਕਿ ਡੈਮੋਕ੍ਰੈਟਿਕ ਕੰਟਰੀਜ਼ ਦੇ ਵਿੱਚ ਕਿ ਸਾਨੂੰ ਸਾਰੀਆਂ ਸਰਵਿਸਿਜ਼ ਚਾਹੀਦੀਆਂ, ਸਾਨੂੰ ਇਹ ਵੀ ਚਾਹੀਦਾ, ਉਹ ਵੀ ਚਾਹੀਦਾ। ਬਟ ਆਪਣੇ ਜਿਹੜੇ ਟੈਕਸ ਡਾਲਰਸ ਹੈਗੇ ਨੇ, ਓਬਵੀਅਸਲੀ ਗਵਰਨਮੈਂਟ ਤਾਂ ਉਹ ਟੈਕਸ ਡਾਲਰਸ ਦੇ ਨਾਲ ਹੀ ਕੰਮ ਕਰਦੀ ਹੈ। ਦੇ ਕੈਨ ਓਨਲੀ ਗੋ ਸੋ ਫਾਰ। ਸੋ ਦੇਅਰਸ ਮੈਨੀ ਰੀਜ਼ਨਸ ਵੋਲੰਟੀਅਰਿਜ਼ਮ ਕਿਉਂ ਸਾਨੂੰ ਕਰਨਾ ਚਾਹੀਦਾ, ਕਿਉਂ ਜ਼ਰੂਰੀ ਹੈ। ਸੋ ਉਹਦੇ ਵਿੱਚ ਇਹ ਹੈ ਕਿ ਦੇਅਰਸ ਓਨਲੀ ਸੋ ਮਚ ਦ ਗਵਰਨਮੈਂਟ ਕੈਨ ਡੂ। ਦੇ ਰਿਲਾਈ ਕਰਦੇ ਨੇ ਜਿਹੜਾ ਕਲੈਕਟਿਵ ਗੁੱਡ ਜਿਹੜੀ ਤੁਸੀਂ ਗੱਲ ਕਰ ਰਹੇ ਆ, ਦ ਕਲੈਕਟਿਵ ਕਾਮਨ ਸੈਂਸ ਆਫ ਦ ਕਾਮਨ ਪਰਸਨ ਜਿਹੜਾ ਹੁੰਦਾ ਵੀ ਉਹ ਇਕੱਠੇ ਹੋ ਕੇ ਆਪਣੀ ਕਮਿਊਨਿਟੀ ਵਾਸਤੇ ਤੁਸੀਂ ਕੀ ਕਰ ਸਕਦੇ ਹੋ। ਉਹਦੇ ਵਿੱਚ ਇਹ ਬਹੁਤ ਜ਼ਰੂਰੀ ਹੈ ਕਿਉਂਕਿ ਜਦੋਂ ਕਰਦੇ ਹੋ ਯੂ ਟੇਕ ਓਨਰਸ਼ਿਪ ਆਫ ਦੈਟ ਕਮਿਊਨਿਟੀ। ਇੱਕ ਭਾਈਚਾਰਾ ਬਣਾਉਂਦੇ ਹੋ, ਇੱਕ ਕਮਾਰਡਰੀ ਬਣਾਉਂਦੇ ਹੋ, ਉਹਦੇ ਨਾਲ ਤੁਸੀਂ ਇੱਕ ਕਮਿਊਨਿਟੀ ਫਿਰ ਸੈਂਸ ਆਫ ਕਮਿਊਨਿਟੀ ਬਿਲੋਂਗਿੰਗ ਔਰ ਕਮਿਊਨਿਟੀ ਬਣਦੀ ਹੈ। ਸੋ ਆਈ ਥਿੰਕ ਜਦੋਂ ਤੁਸੀਂ ਸਾਰੇ ਉਹਦੇ 'ਚ ਇਨਵੋਲਵ ਹੁੰਦੇ ਔਰ ਬੱਚਿਆਂ ਨੂੰ ਵੀ ਇਨਵੋਲਵ ਕਰਦੇ ਆ, ਸੀਨੀਅਰਸ ਨੂੰ ਵੀ, ਲਾਈਕ ਯੂ ਸੈਡ, ਯੂ ਟੇਕ ਓਨਰਸ਼ਿਪ। ਉਹ ਜਿਹੜੀ ਕਮਿਊਨਿਟੀ ਜਿਹੜੀ ਬਣਦੀ ਉਹ ਇਕੱਠੀ ਹੋ ਕੇ ਜੋ ਪ੍ਰੋਗਰੈਸ ਕਰਦੀ ਹੈ ਉਹਦਾ ਲੈਵਲ ਕੁਝ ਹੋਰ ਹੁੰਦਾ। ਦੈਟਸ ਰਾਈਟ। ਐਂਡ ਦੀਪ, ਵਾਟ ਆਰ ਯੋਰ ਥਾਟਸ? ਮੈਨੂੰ ਲੱਗਦਾ ਕਿ ਵੋਲੰਟੀਅਰ ਇੱਕ ਐਸੀ ਚੀਜ਼ ਹੈ ਜੋ ਕਮਿਊਨਿਟੀ ਦੀ ਗਲੂ ਆ ਔਰ ਉਹ ਇੱਕ ਚੀਜ਼ ਆ ਜੋ ਕਮਿਊਨਿਟੀ ਨੂੰ ਸਾਥ ਲਿਆਉਂਦੀ ਆ ਔਰ ਇੱਕ ਕਮਿਊਨਿਟੀ ਇੱਕ ਯੂਥ ਇੰਗੇਜਮੈਂਟ ਵੀ ਲਿਆਉਂਦੀ ਹੈ। ਐਂਡ ਇਟ ਸਟਾਰਟਸ ਡਿਸਕਸ਼ਨਸ ਔਨ ਟੌਪਿਕਸ ਐਜ਼ ਵੈਲ। ਐਂਡ ਵੋਲੰਟੀਅਰਿੰਗ ਇਟਸ ਨਾਟ ਓਨਲੀ ਕਿ ਪੜ੍ਹਾਈ ਲਈ ਕਰ ਰਹੇ ਹੋ, ਐਗਜ਼ੈਕਟਲੀ, ਕਿ ਤੁਸੀਂ ਆਪਣੇ ਰੈਜ਼ੂਮੇ ਲਈ ਕਰ ਰਹੇ ਹੋ ਜਾਂ ਜ਼ਬਰਦਸਤੀ ਦਾ ਕਰ ਰਹੇ ਹੋ। ਵੋਲੰਟੀਅਰਿੰਗ ਇੱਕ ਖੁਦ ਲਈ ਵੀ ਇੱਕ ਹੀਲਿੰਗ ਜਰਨੀ ਹੁੰਦੀ ਆ ਔਰ ਨਾਲ ਤੁਸੀਂ ਦੂਸਰਿਆਂ ਦੀ ਵੀ ਹੈਲਪ ਕਰ ਰਹੇ ਹੋ। ਸੋ ਇਟਸ ਅ ਟ੍ਰਾਂਜੈਕਸ਼ਨ ਵਿਚ ਗਿਵਸ ਅ ਲੋਟ। ਦੈਟਸ ਸੋ ਟਰੂ। ਮੈਂ ਇਹੀ ਤੁਹਾਨੂੰ ਪੁੱਛਣਾ ਸੀਗਾ ਕਿ ਦੀਪ, ਤੁਸੀਂ ਯੂਨੀਵਰਸਿਟੀ 'ਚ ਪੜ੍ਹਦੇ ਹੋ, ਥੋੜ੍ਹਾ ਜਿਹਾ ਆਪਣੇ ਬਾਰੇ ਵੀ ਦੱਸੋ ਔਰ ਉੱਥੇ ਕਿਹੜੇ ਗਰੁੱਪਸ ਦੇ ਨਾਲ ਇਨਵੋਲਵ ਹੋ। ਆਈ ਨੋ ਫॉर ਸ਼ੋਰ ਦੈਟਸ ਵਨ ਇਜ਼ ਯੂਨੀਸੈਫ। ਜੀ। ਤੇ ਤੁਹਾਨੂੰ ਕੀ ਲੱਗਦਾ ਕਿੱਥੋਂ ਇੰਸਪੀਰੇਸ਼ਨ ਜਿਹੜੀ ਮਿਲੀ ਕਿ ਮੈਨੂੰ ਵੀ ਵੋਲੰਟੀਅਰ ਕਰਨਾ ਚਾਹੀਦਾ, ਆਈ ਸ਼ੁੱਡ ਬੀ ਕੰਟਰੀਬਿਊਟਿੰਗ? ਮੇਰੀ ਵੋਲੰਟੀਅਰਿੰਗ ਦੀ ਜਰਨੀ ਬੜੀ ਛੋਟੀ ਉਮਰ ਤੋਂ ਸ਼ੁਰੂ ਹੋਈ ਕਿਉਂਕਿ ਮੇਰੇ ਫੈਮਿਲੀ ਦੇ ਕਈ ਲੋਕੀ ਮੈਂ ਕਹਿ ਸਕਦੀ ਸੇਵਾਦਾਰੀ ਨੇ। ਜਿੱਦਾਂ ਮੇਰੇ ਨਾਨੀ ਟੀਚਰ ਰਹਿ ਚੁੱਕੇ ਨੇ, ਮੇਰੇ ਮੰਮੀ ਇੱਥੇ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਲਈ ਕੰਮ ਕਰਦੇ ਆ ਔਰ ਮੇਰੇ ਗ੍ਰੈਂਡਫਾਦਰ ਮਿਲੀਟਰੀ 'ਚ ਵੀ ਸੀਗੇ। ਸੋ ਤੇ ਨਾਲੇ ਮੈਂ ਉਹ ਫਾਊਂਡੇਸ਼ਨਸ 'ਤੇ ਵੀ ਪਲੀਆਂ। ਜਿੰਨੀ ਸੇਵਾ ਕਰੋਗੇ ਉਨਾ ਹੀ ਦੂਸਰਿਆਂ ਨੂੰ ਮਿਲਦਾ ਅਤੇ ਅੰਦਰੋਂ ਖੁਸ਼ੀ ਵੀ ਮਿਲਦੀ ਆ ਤੁਹਾਨੂੰ ਖੁਦ ਨੂੰ। ਔਰ ਉਹਨਾਂ ਨੂੰ ਦੇਖ ਕੇ ਉਹਨਾਂ ਨੇ ਮੈਨੂੰ ਇੰਸਪਾਇਰ ਕੀਤਾ ਅਤੇ ਮੈਂ ਸ਼ੁਰੂ 'ਚ ਐਲੀਮੈਂਟਰੀ ਸਕੂਲ ਤੋਂ ਹੀ ਮੈਂ ਸਾਰੇ ਕਲੱਬਸ ਜੁਆਇਨ ਕੀਤੇ। ਉਹ ਵੀ ਖੁਦ ਦੇ ਬੇਸਿਸ 'ਤੇ ਕਿ ਮੈਂ ਕਮਿਊਨਿਟੀ 'ਚ ਇੰਪੈਕਟ ਦੇਖਣਾ। ਮੈਨੂੰ ਦੂਸਰਿਆਂ ਨੂੰ ਉਹਨਾਂ ਦੇ ਚਿਹਰੇ 'ਤੇ ਸਮਾਈਲ ਦੇਖ ਕੇ ਬੜੀ ਖੁਸ਼ੀ ਹੁੰਦੀ ਸੀ ਔਰ ਤਾਂ ਹੀ ਫਿਰ ਮੈਂ ਛੋਟੀ ਉਮਰ ਤੋਂ ਹੀ ਸ਼ੁਰੂ ਕੀਤਾ। ਗੁਰਦੁਆਰੇ ਵੀ ਉੱਥੋਂ ਹੀ ਮੈਂ ਦੂਸਰਿਆਂ ਨੂੰ ਸੇਵਾ ਕਰਦੇ ਹੋਏ ਮੈਨੂੰ ਉੱਥੋਂ ਵੀ ਇੰਸਪੀਰੇਸ਼ਨ ਮਿਲੀ ਕਿ ਜਦੋਂ ਨਾਨੀ ਨਾਲ ਮੈਂ ਪਾਣੀ ਦੇ ਗਲਾਸ ਭਰਦੀ ਸੀ, ਰੋਟੀ 'ਤੇ ਮੱਖਣ ਲਾਉਣਾ, ਉਹ ਵੀ ਬਸ ਖੁਸ਼ੀ ਨਾਲ ਸਾਰੇ ਕਰ ਰਹੇ ਸੀਗੇ। ਉੱਥੋਂ ਵੀ ਇੱਕ ਨਾ ਫੁਲਫਿਲਮੈਂਟ ਉਹ ਫੀਲਿੰਗ ਆਉਂਦੀ ਸੀ ਅਤੇ ਫਿਰ ਸੀਗਾ ਕਿ ਸੇਵਾ ਇਜ਼ ਐਵਰੀਥਿੰਗ। ਔਰ ਉੱਥੋਂ ਹੀ ਫਿਰ ਯੂਨੀਵਰਸਿਟੀ ਆਈ, ਆਈ ਲੁੱਕ ਫॉर ਓਪਰਚੁਨਿਟੀਜ਼ ਕਿ ਕਿੱਥੋਂ ਮੈਂ ਹੋਰ ਇਨਵੋਲਵ ਹੋ ਸਕਾਂ। ਫਿਰ ਮੈਂ ਉੱਥੋਂ ਯੂਨੀਸੈਫ ਕਲੱਬ ਜੁਆਇਨ ਕੀਤਾ, ਰੈੱਡ ਕਰਾਸ ਕਲੱਬ ਜੁਆਇਨ ਕੀਤਾ ਔਰ ਨਾਲ ਦੀ ਨਾਲ ਫਿਰ ਮੈਂ ਕੈਲਗਰੀ ਫਾਊਂਡੇਸ਼ਨ ਦੀ ਯੂਥ ਕਾਊਂਸਲ ਉੱਥੇ ਵੀ ਜੁਆਇਨ ਕੀਤੀ। ਸੋ ਮੈਂ ਜਿੰਨਾ ਆਪਣੇ ਆਪ ਨੂੰ ਇਨਵੋਲਵ ਕਰਦੀ ਹਾਂ ਜਸਟ ਟੂ ਮੇਕ ਅ ਡਿਫਰੈਂਸ। ਦੈਟਸ ਸਵੀਟ। ਐਂਡ ਰਵੀ ਜੀ, more than 35 years you have been serving the community along with your own personal and professional responsibilities. ਹੁਣ ਤੁਸੀਂ ਕੰਮਾਂ ਤੋਂ ਭਾਵੇਂ ਰਿਟਾਇਰਡ ਹੋ ਗਏ ਹੋ ਪਰ ਫਿਰ ਵੀ ਸਮਾਜ ਦੇ ਵਿੱਚ ਤੁਹਾਡੀਆਂ ਗਤੀਵਿਧੀਆਂ ਚੱਲਦੀਆਂ ਹੀ ਰਹਿੰਦੀਆਂ।
I think ਜਿਸ ਤਰ੍ਹਾਂ ਕਿ ਦੀਪ ਨੇ ਕਿਹਾ ਇਟਸ ਅ ਸੈਂਸ ਆਫ ਫੁਲਫਿਲਮੈਂਟ ਤੁਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਰਹਿੰਦੇ ਆ ਐਂਡ ਦੈਨ ਐਟ ਸਰਟਨ ਟਾਈਮ ਕਮਸ ਆਈ ਥਿੰਕ ਇਹ ਸਟੇਜਸ ਹੁੰਦੀਆਂ ਲਾਈਫ ਦੀ ਹਰ ਇੱਕ ਇਨਸਾਨ ਦੇ ਜਿਸ ਤਰ੍ਹਾਂ ਯੂਥ ਹੈ ਦੀਪ ਹੈਗੀ ਐਂਡ ਆਈ ਥਿੰਕ ਸ਼ੀ ਸਟਾਰਟਿੰਗ ਆਊਟ ਵੈਰੀ ਯੰਗ ਦੈਟਸ ਐਕਸਲੈਂਟ ਐਕਚੁਅਲੀ ਹੁਣ ਤਾਂ ਮੇਰਾ ਖਿਆਲ ਮੋਸਟ ਡਿਗਰੀਜ਼ ਵਾਸਤੇ ਵੀ ਵੈਨ ਯੂ ਅਪਲਾਈ ਫॉर ਐਨੀ ਐਜੂਕੇਸ਼ਨ ਅੰਡਰਗ੍ਰੈਡ ਔਰ ਪੋਸਟ ਗ੍ਰੈਡ ਉਹਦੇ ਵਿੱਚ ਰਿਕੁਆਇਰਮੈਂਟ ਹੀ ਹੋ ਗਈ ਹੈ ਕਿ ਇੱਕ ਵੋਲੰਟੀਅਰਿਜ਼ਮ ਦੀ ਬਿਕਾਜ਼ ਦੇ ਵਾਂਟ ਟੂ ਸੀ ਕਿ ਕਿੰਨੀ ਐਂਪਥੀ ਹੈ ਕੰਪੈਸ਼ਨ ਹੈ ਕਿ ਨਹੀਂ ਬਟ ਇਹ ਜਿਹੜਾ ਸਟੇਜਸ ਹੁੰਦੀਆਂ ਥਰੂ ਆਊਟ ਲਾਈਫ ਹੁੰਦੀਆਂ ਨੇ ਕਿ ਤੁਸੀਂ ਕਿਹੜੀ ਸਟੇਜ 'ਤੇ ਤੁਸੀਂ ਕਿੰਨਾ ਕੁ ਕਰ ਸਕਦੇ ਆ ਇੱਕ ਸਟੇਜ ਹੁੰਦੀ ਹੈ ਤੁਹਾਡੀ ਫੈਮਿਲੀ ਹੁੰਦੀ ਬੱਚੇ ਹੁੰਦੇ ਯੂ ਕੈਨ ਓਨਲੀ ਡੂ ਸੋ ਮਚ ਆਈ ਸਟਿਲ ਐਨਕਰੇਜ ਉਹਨਾਂ ਨੂੰ ਜਿਹੜੇ ਘਰ ਹੁੰਦੇ ਕਿ ਆਪਣੇ ਸਕੂਲਸ ਦੇ ਵਿੱਚ ਸਪੋਰਟਸ ਐਕਟੀਵਿਟੀਜ਼ ਦੇ ਵਿੱਚ ਵੀ ਤੁਸੀਂ ਕਰ ਸਕਦੇ ਆ ਬਟ ਆਈ ਥਿੰਕ ਇਟਸ ਰੀਅਲੀ ਇੰਪੋਰਟੈਂਟ ਟੂ ਬੀ ਏਬਲ ਟੂ ਗਿਵ ਬੈਕ ਟੂ ਦ ਕਮਿਊਨਿਟੀ ਪਰ ਗੁਰਪ੍ਰੀਤ ਇਹ ਕੋਈ ਜ਼ਰੂਰੀ ਨਹੀਂ ਕਿ ਹਰ ਕੋਈ ਇਸ ਤਰ੍ਹਾਂ ਫੀਲ ਕਰਦਾ ਸੋ ਇਟਸ ਸਮਥਿੰਗ ਦੈਟ ਹੈਜ਼ ਟੂ ਕਮ ਫਰਮ ਵਿਦਿਨ ਯੂ ਇਹ ਅੰਦਰੋਂ ਆਉਂਦੀ ਆਵਾਜ਼ ਇਸ ਅੰਦਰੋਂ ਆਵਾਜ਼ ਆਉਂਦੀ ਹੈ ਔਰ ਉਹ ਅੰਦਰੋਂ ਆਵਾਜ਼ ਜਦੋਂ ਤੁਹਾਨੂੰ ਆਉਂਦੀ ਹੈ ਉਹ ਆਈ ਥਿੰਕ ਤੁਹਾਡੇ ਨਾਲ ਹੀ ਜਾਂਦੀ ਜਦੋਂ ਤੁਸੀਂ ਜਾਂਦੇ ਆ ਤੁਸੀਂ ਕਿਸੇ ਨਾ ਕਿਸੇ ਤਰੀਕੇ ਤੇ ਯੂ ਕੰਟੀਨਿਊ ਟੂ ਡੂ ਦੈਟ ਵਰਕ ਅੱਛਾ ਇਹ ਕਿਸੇ ਹੋਰ ਵਾਸਤੇ ਘੱਟ ਆਪਣੇ ਵਾਸਤੇ ਜ਼ਿਆਦਾ ਹੈ ਆਈ ਥਿੰਕ ਦੀ ਗ੍ਰੈਟੀਫਿਕੇਸ਼ਨ ਜੋ ਆਪਣੇ ਆਪ ਨੂੰ ਮਿਲਦੀ ਹੈ ਉਸ ਤੋਂ ਉਹ ਸਭ ਤੋਂ ਉੱਚੀ ਹੁੰਦੀ ਹੈ ਆਈ ਥਿੰਕ ਦੈਟਸ ਮੋਰ ਇੰਪੋਰਟੈਂਟ ਦੈਨ ਐਨੀਥਿੰਗ ਐਲਸ ਉਹਦਾ ਇਹ ਹੁੰਦਾ ਇਫੈਕਟ ਜਿਸ ਤਰ੍ਹਾਂ ਕਿ ਇੰਪੈਕਟ ਉਹਦਾ ਕੀ ਹੋ ਰਿਹਾ ਆਪਾਂ ਦੇਖਦੇ ਹਾਂ ਜਿਸ ਤਰ੍ਹਾਂ ਕਮਿਊਨਿਟੀ ਦੇ ਵਿੱਚ ਆਪਾਂ ਜਿਹੜਾ ਕੰਮ ਕਰ ਰਹੇ ਕਲੈਕਟਿਵਲੀ ਜਿਸ ਤਰ੍ਹਾਂ ਮੈਂ ਕਹਿੰਦੀ ਹਾਂ ਕਿ ਰਲ ਕੇ ਐਜ਼ ਅ ਟੀਮ ਔਰ ਐਜ਼ ਅ ਕਲੈਕਟਿਵ ਉਹਦਾ ਇੰਪੈਕਟ ਤੇ ਹਮੇਸ਼ਾ ਹੁੰਦਾ ਪਰ ਜੋ ਆਪਣੇ ਆਪ ਨੂੰ ਸੈਟਿਸਫੈਕਸ਼ਨ ਫੁਲਫਿਲਮੈਂਟ ਮਿਲਦੀ ਤੁਹਾਡਾ ਆਪਣਾ ਪੈਸ਼ਨ ਜੋ ਹੁੰਦਾ ਰਿਅਲਾਈਜ਼ ਹੁੰਦਾ ਉਹ ਅੰਦਰੋਂ ਆਵਾਜ਼ ਜਿਹੜੀ ਹੁੰਦੀ ਉਹ ਸਭ ਤੋਂ ਉੱਚੀ ਹੁੰਦੀ ਹੈ ਜੀ ਨਿਸ਼ਕਾਮ ਸੇਵਾ ਸਾਡੇ ਤਾਂ ਪਹਿਲਾਂ ਹੀ ਅਸੀਂ ਸੇਵਾ 'ਤੇ ਕਿੰਨਾ ਜ਼ੋਰ ਦਿੰਦੇ ਹਾਂ ਆਪਣੇ ਕਮਿਊਨਿਟੀ ਦੇ ਵਿੱਚ ਉਸ ਤੋਂ ਇਲਾਵਾ ਜਦੋਂ ਵੋਲੰਟੀਅਰਿਜ਼ਮ ਦੀ ਗੱਲ ਆਉਂਦੀ ਹੈ ਕੁਝ ਐਕਸਪੈਕਟੇਸ਼ਨ ਨਹੀਂ ਹੈਗੀ ਉਹ ਇਸ ਜਸਟ ਤੁਹਾਡੀ ਇੰਟੈਂਸ਼ਨ ਹੈ ਦੂਸਰਿਆਂ ਦਾ ਭਲਾ ਦੂਸਰਿਆਂ ਦੇ ਚਿਹਰਿਆਂ 'ਤੇ ਜਿੱਦਾਂ ਦੀਪ ਨੇ ਕਿਹਾ ਸਮਾਈਲ ਹੋਵੇ ਇਹ ਡੈਫੀਨਿਟਲੀ ਆਈ ਥਿੰਕ ਪਰ ਇਹ ਜ਼ਰੂਰੀ ਨਹੀਂ ਕਿ ਇਸ ਤਰ੍ਹਾਂ ਸਟਾਰਟ ਹੁੰਦਾ ਆਈ ਹੈਵ ਸਮ ਪੀਪਲ ਜਸਟ ਸਟਾਰਟ ਲਾਈਕ ਦੈਟ ਕਿ ਤੁਸੀਂ ਆਪਣਾ ਆਈ ਵਾਜ਼ 18 ਐਕਚੁਅਲੀ ਮੈਨੂੰ ਹੁਣ 51 years ਹੋ ਗਏ ਆ ਕੈਲਗਰੀ 'ਚ 35 years working in different areas but I will say that ਕਿ ਇਹ ਜ਼ਰੂਰੀ ਨਹੀਂ ਹੈ ਕਿ it starts like that I have seen people ਮੈਂ ਦੇਖਿਆ ਕਿ ਕਈ people start ਕਿਉਂਕਿ ਆਪਣੇ ਰਜ਼ਮੀ ਤੇ ਦਿਖਾਉਣਾ ਚਾਹੁੰਦੇ ਆ ਕਈ people start ਕਰਦੇ ਆ ਕਿਉਂਕਿ ਉਹਨਾਂ ਨੂੰ ਹੁੰਦਾ ਕਿ ਓਕੇ ਜਿਸ ਤਰ੍ਹਾਂ I've seen some ladies ਮੇਰੀਆਂ ਫਰੈਂਡਸ ਹੈਗੀਆਂ ਨੇ ਜਿਹੜੀਆਂ ਕਿ they were saying ਕਿ ਅਸੀਂ ਨਵੇਂ ਆਏ ਕੀ ਕਰੀਏ ਸਕੂਲ 'ਚ ਵੋਲੰਟੀਅਰ ਕਰੋ ਇਵੈਂਚੁਅਲੀ ਉਹਦੇ ਵਿੱਚ ਉਹ ਕਰਦੇ ਕਰਦੇ ਉਹਨਾਂ ਨੂੰ ਫਿਰ ਇੰਨਾ ਕਹਿੰਦੇ ਹੁੰਦੇ ਰਿਜ਼ਕ ਆ ਜਾਂਦਾ ਮਜ਼ਾ ਆਉਣ ਲੱਗ ਜਾਂਦਾ they enjoy what they're doing but sometimes you don't necessarily start like that ਕਈ ਲੋਕ ਤਾਂ ਸਟਾਰਟ ਹੀ ਕਰਦੇ ਨੇ ਪੈਸ਼ਨ ਹੁੰਦਾ but there's others that may not so ਆਪਣੇ ਆਪ ਨੂੰ ਸਟਾਪ ਨਾ ਕਰੋ if you feel ਕਿ you want to start for another reason ਕਿ ਤੁਸੀਂ ਆਪਣੀ ਰੈਜ਼ੂਮੇ ਬਣਾਉਣੀ ਹੈ ਔਰ there is a certain requirement ਕਿਸੇ ਜੌਬ ਦੀ ਤੁਸੀਂ ਸ਼ੋਅ ਕਰਨੀ ਹੈ go ahead and do it ਕਿਉਂਕਿ you knows ਕਿ ਤੁਸੀਂ ਤੁਹਾਡੇ ਵਿੱਚ ਉਹ ਕਦੋਂ ਭਾਵਨਾ ਜਾਗ ਜਾਏ ਕਿ you want to continue this work ਕੁਝ ਚੀਜ਼ਾਂ ਦੇ ਵਿੱਚ ਜਦੋਂ ਅਸੀਂ ਮਕੈਨੀਕਲ ਹੋ ਕੇ ਚੱਲਣ ਲੱਗ ਜਾਂਦੇ ਹਾਂ ਕਿ ਅੱਛਾ ਜੀ ਰੈਜ਼ੂਮੇ ਬਣਾਉਣਾ ਆ ਜਾਂ ਨੌਕਰੀ ਲੈਣੀ ਆ ਇਸ ਕਰਕੇ ਵਲੰਟੀਅਰ ਕਰਨਾ ਹੈ ਚਲੋ ਜੀ 2 ਵਾਰੀ ਮਹੀਨੇ 'ਚ ਕਰ ਲਿਆ ਰੈਜ਼ੂਮੇ 'ਤੇ ਪੈ ਗਿਆ ਅਤੇ ਮੈਨੂੰ ਨੌਕਰੀ ਮਿਲ ਜਾਏਗੀ ਕੀ ਉਹ ਕਾਫੀ ਹੈ ਨਹੀਂ ਕਾਫੀ ਹੈ ਐਜ਼ ਮੇਰੇ ਗੈਸਟਸ ਨੇ ਕਿਹਾ ਕਿ ਇਹ ਤੁਹਾਡੇ ਅੰਦਰੋਂ ਭਾਵਨਾ ਜਿਹੜੀ ਹੈ ਉਹ ਜਾਗਦੀ ਹੈ ਔਰ ਕੰਮ ਕਰਦਿਆਂ ਹੋਇਆ ਜਿਹੜਾ ਤੁਸੀਂ ਕਮਿਊਨਿਟੀ ਦੇ ਨਾਲ ਕਨੈਕਸ਼ਨ ਬਣਾ ਲੈਂਦੇ ਹੋ ਤੁਹਾਡੀ ਆਪਣੀ ਨੈਟਵਰਕਿੰਗ ਜਿਹੜੀ ਹੋ ਰਹੀ ਹੈ ਉਹਦੇ ਤੋਂ ਵੀ ਜਿਹੜੀ ਸੋਸ਼ਲ ਆਈਸੋਲੇਸ਼ਨ ਦੀ ਅਸੀਂ ਗੱਲ ਕਰਦੇ ਹੁੰਦੇ ਹਾਂ ਕਿਤੇ ਦੂਰ ਰਹਿ ਜਾਂਦੀ ਉਹ ਆਈਸੋਲੇਸ਼ਨ ਬਹੁਤ ਸਾਰੇ ਲੋਕ ਮਿਲਦੇ ਤੁਹਾਨੂੰ ਲਾਈਕ ਮਾਈਂਡਡ ਪੀਪਲ ਮਿਲ ਜਾਂਦੇ ਆ ਖੁਸ਼ੀ ਮਹਿਸੂਸ ਕਰਦੇ ਆ ਵੋਲੰਟੀਅਰ ਕਰਨਾ ਹੈ ਕਿ ਜੇ ਕਿਸੇ ਨੂੰ ਨਹੀਂ ਸਮਝ ਆਉਂਦਾ ਹੋਵੇ ਮੈਂ ਤੁਹਾਡੇ ਦੋਹਾਂ ਕੋਲੋਂ ਹੀ ਪੁੱਛਣਾ ਚਾਹਾਂਗੀ ਕਿ ਹਾਊ ਡਜ਼ ਦੈਟ ਗੋ ਹਾਊ ਟੂ ਬਿਗਿਨ ਔਰ ਹੈ ਕਿ ਤੁਸੀਂ ਕਿਵੇਂ ਸਮਝਾਉਣਾ ਚਾਹੋਗੇ volunteering ਇੱਕ ਚੀਜ਼ ਹੈ ਕਿ it's very complex it had a very simple but it's a very complex definition ਕਿਉਂਕਿ ਹਰ ਇੱਕ ਬੰਦਾ ਆਲਮੋਸਟ ਨੂੰ ਖੁਦ ਪਰਸਨਲਾਈਜ਼ ਕਰਦਾ ਕਿ ਉਹਦੇ ਲਈ ਵੋਲੰਟੀਅਰਿੰਗ ਕੀ ਹੁੰਦੀ ਆ ਕਿਉਂਕਿ ਕਈ ਵਾਰੀ ਵੋਲੰਟੀਅਰਿੰਗ ਦਾ ਜੋ ਮੀਨਿੰਗ ਆ ਖੁਦ ਆਪਣੇ ਪਰਸਨਲ ਐਕਸਪੀਰੀਅੰਸਿਸ ਨਾਲ ਲੋਕ ਰਿਲੇਟ ਕਰਦੇ ਆ ਜਿਨ੍ਹਾਂ ਨੇ ਖੁਦ ਹੈਲਪ ਮੰਗੀ ਆ ਔਰ ਹੈਲਪ ਮਿਲੀ ਸੀਗੀ ਔਰ ਉਹ ਗਿਵ ਬੈਕ ਕਰਨਾ ਚਾਹੁੰਦੇ ਆ ਕਈ ਉੱਦਾਂ ਜਿੱਦਾਂ ਤੁਸੀਂ ਮੈਂਸ਼ਨ ਕੀਤਾ ਸੀ ਰੈਜ਼ੂਮੇ ਲਈ ਐਂਡ ਦੈਨ ਦੇ ਸਟਾਰਟ ਸੀਇੰਗ ਦ ਬਿਗਰ ਪਰਪਸ ਕਿ ਕਮਿਊਨਿਟੀ ਲਈ ਹਾਊ ਬੈਨੀਫੀਸ਼ੀਅਲ ਇਟ ਇਜ਼ I'd say community like you volunteering ਇੱਕ ਚੀਜ਼ ਆ ਜਿਹੜੀ ਕਮਿਊਨਿਟੀ ਨੂੰ ਇੰਗੇਜ ਕਰਦੀ ਆ ਔਰ ਨਾਲ ਦੀ ਨਾਲ ਤੁਹਾਨੂੰ ਇੱਕ ਦੂਸਰੇ ਨਾਲ ਇੰਟਰੈਕਸ਼ਨ ਉਹ ਇਨਕਰੀਜ਼ ਕਰ ਦਿੰਦੀ ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਕਿ ਆਪਾਂ ਇੱਕ ਦੂਸਰੇ ਦੀ ਏਜ ਗਰੁੱਪ ਨਾਲ ਨਹੀਂ ਇੰਟਰੈਕਟ ਕਰਦੇ ਔਰ ਜਦੋਂ ਕਰਦੇ ਵੀ ਆ ਸਕੂਲ ਬਾਰੇ ਹੁੰਦਾ ਜਾਂ ਕੰਮ ਬਾਰੇ ਹੁੰਦਾ ਬਟ ਜਦੋਂ ਤੁਸੀਂ ਖੁਦ ਇੱਕ ਕਮਿਊਨਿਟੀ ਲਈ ਇੱਕ ਚੀਜ਼ ਕਰ ਰਹੇ ਹੋ ਵੀ ਇੱਕ ਪੋਜ਼ੀਟਿਵ ਚੀਜ਼ ਦੈਨ ਯੂ ਹੈਵ ਪੋਜ਼ੀਟਿਵ ਡਿਸਕਸ਼ਨਸ ਐਂਡ ਯੂ ਗਾਈਡ ਈਚ ਅਦਰ ਤੁਹਾਡੀ ਗਰੋਥ ਹੁੰਦੀ ਹੈ ਔਰ ਤੁਸੀਂ ਖੁਦ ਮੋਰ ਕੌਨਫੀਡੈਂਟ ਹੁੰਦੇ ਹੋ ਕਿ ਹਾਂ ਕਿ ਮੈਂ ਐਜ਼ ਐਨ ਇੰਡੀਵਿਜੂਅਲ ਕਮਿਊਨਿਟੀ 'ਚ ਬਾਹਰ ਜਾ ਸਕਦਾ ਔਰ ਜੋ ਮੈਂ ਹੁਣੀ ਕਰ ਰਿਹਾ ਉਹ ਮੇਰੇ ਖੁਦ ਦੇ ਬਲਬੂਤੇ 'ਤੇ ਆ ਔਰ ਮੈਂ ਦੂਸਰਿਆਂ ਦੀ ਹੈਲਪ ਕਰ ਰਿਹਾ ਸੋ ਇਟਸ ਅ ਵੈਰੀ ਬਿਗ ਗਿਫਟ ਜੋ ਵੋਲੰਟੀਅਰਿੰਗ ਹੈ ਵੋਲੰਟੀਅਰਿੰਗ ਜੋ ਤੁਸੀਂ ਆਪਣਾ ਸਮੇਂ ਫ੍ਰੀਲੀ ਦਿੰਦੇ ਆ
for the betterment of the community. ਇਹ ਕੋਈ ਜ਼ਰੂਰੀ ਨਹੀਂ ਕਿ ਤੁਸੀਂ ਨਾਨ ਪ੍ਰੋਫਿਟ ਲਈ ਕਰ ਰਹੇ ਹੋ ਜਾਂ ਕਿਸੇ ਲਈ. ਇਟ ਕੁਡ ਬੀ ਵਨ ਇੰਡੀਵਿਜੂਅਲ. ਤੁਸੀਂ ਇੱਕ ਵਿਅਕਤੀ ਦੀ ਵੀ ਮਦਦ ਕਰੋ ਆਪਣੇ own ਤੇ ਔਰ ਅੱਛੀ ਤਰ੍ਹਾਂ ਕਰੋ. ਉਹ ਵੀ ਇੱਕ ਆਪਣਾ ਟਾਈਮ ਦੇਣਾ ਆ. ਇਹ ਸਭ ਤੋਂ ਮੇਰੇ ਵਾਸਤੇ ਵੱਡੀ ਚੀਜ਼ ਹੈ. ਦੂਸਰਾ, ਜਿਸ ਤਰ੍ਹਾਂ ਕਿ ਦੀਪ ਹੁਣ ਗੱਲ ਕਰ ਰਹੀ ਹੈ ਕਿ ਤੁਸੀਂ ਆਪਣੇ ਆਪ ਚ ਅੰਦਰ ਚ ਦੇਖੋ ਕਿ ਤੁਹਾਡੀਆਂ ਕੀ ਸਕਿੱਲ ਸੈਟਸ ਨੇ, ਤੁਹਾਡਾ ਕੀ ਪੈਸ਼ਨ ਹੈ. ਬਿਕਾਜ਼ ਇਟਸ ਅ ਹਿਊਜ ਸਪੈਕਟਰਮ. ਤੁਸੀਂ ਕਿਤੇ ਵੀ ਜਾ ਕੇ ਵੋਲੰਟੀਅਰ ਕਰ ਸਕਦੇ ਆ. ਪਰ ਸਭ ਤੋਂ ਇੰਪੋਰਟੈਂਟ ਗੱਲ ਹੁੰਦੀ ਹੈ ਕਿ ਤੁਸੀਂ ਪਹਿਲਾਂ ਆਪਣੇ ਆਪ 'ਚ ਦੇਖੋ ਕਿ ਵਾਟ ਇਜ਼ ਇਟ ਦੈਟ ਯੂ ਵਾਂਟ ਟੂ ਡੂ. ਦੀ ਅਦਰ ਥਿੰਗ ਦੈਟ ਆਈ ਰੀਅਲੀ ਵਾਂਟ ਟੂ ਪੁਆਇੰਟ ਆਊਟ ਇਜ਼ ਕਿ ਯੂ ਰੀਅਲੀ ਹੈਵ ਟੂ ਇੰਜੋਏ ਇਟ. ਲੋਟ ਆਫ ਪੀਪਲ ਡੂ ਵੋਲੰਟੀਅਰ ਵਰਕ. ਜਿਸ ਤਰ੍ਹਾਂ ਕਹਿੰਦੇ ਕਿ ਉਹਨਾਂ ਨੂੰ ਕਿਹਾ ਹੁੰਦਾ ਹੈ, ਮੈਂਡੇਟਡ ਕਹਿ ਲਓ ਜਾਂ ਜੋ ਵੀ ਕਹਿ ਲਓ, ਉਹ ਜਾਂਦੇ ਨੇ, ਉਹ ਆਪਣਾ ਟਾਈਮ ਪੂਰਾ ਕਰਕੇ ਆ ਜਾਂਦੇ ਆ. ਪਰ ਜਦੋਂ ਤੁਸੀਂ ਕੋਈ ਚੀਜ਼ ਨੂੰ ਇੰਜੋਏ ਕਰਦੇ ਹੋ ਉਦੋਂ ਤੁਹਾਡਾ ਦਿਲ ਕਰਦਾ ਕਿ ਅਸੀਂ ਇਹਨੂੰ ਹੋਰ ਵੀ ਕਰੀਏ. ਸੋ ਕਿਸੇ ਤਰ੍ਹਾਂ ਵੀ ਤੁਸੀਂ ਆਪਣਾ ਸਮੇਂ ਦਿਓ, ਆਪਣਾ ਟਾਈਮ ਦੇ ਸਕਦੇ ਹੋ ਕਿਤੇ ਵੀ ਕੱਢ ਕੇ. ਔਰ ਆਈ ਹੈਵ ਸੀਨ ਥਰੂ ਆਊਟ ਮਾਈ ਹੋਲ ਲਾਈਫ, ਆਈ ਮੀਨ ਆਮ ਅ ਸੀਨੀਅਰ ਸਿਟੀਜ਼ਨ ਨਾਓ, ਕਿ ਤੁਸੀਂ ਡਿਫਰੈਂਟ ਸਟੇਜਸ ਆਉਂਦੀਆਂ ਲਾਈਫ ਦੇ ਵਿੱਚ ਕਿ ਤੁਸੀਂ ਡਿਫਰੈਂਟ ਥਿੰਗਸ ਕਰਦੇ ਹੋ, ਡਿਫਰੈਂਟ ਵੇ ਵੋਲੰਟੀਅਰ ਕਰਦੇ ਹੋ. ਜਦੋਂ ਤੁਹਾਡੇ ਬੱਚੇ ਛੋਟੇ ਹੁੰਦੇ ਤੁਸੀਂ ਸਕੂਲਾਂ 'ਚ ਕਰਦੇ ਹੋ, ਸਪੋਰਟਸ ਐਕਟੀਵਿਟੀਜ਼ ਕਰਦੇ ਹੋ. ਤੁਸੀਂ ਥੋੜ੍ਹਾ ਓਲਡਰ ਹੁੰਦੇ ਹੋ, ਤੁਸੀਂ ਆਪਣੀਆਂ ਫਰੈਂਡਸ ਨੂੰ ਸਪੋਰਟ ਕਰਦੇ ਹੋ, ਤੁਸੀਂ ਹੋਰ ਅੱਗੇ ਜਾਂਦੇ ਹੋ, ਤੁਸੀਂ ਤੁਹਾਡੀ ਕੋਈ ਹੋਰ ਸਕਿੱਲ ਸੈਟਸ ਆਉਂਦੀਆਂ, ਦੈਨ ਯੂ ਸਟਾਰਟ ਵਰਕਿੰਗ ਮੇ ਬੀ ਵਿਦ ਸਮ ਅਦਰ ਨਾਨ ਪ੍ਰੋਫਿਟ ਏਜੰਸੀਜ਼, ਗਵਰਨਮੈਂਟ ਐਡਵਾਈਜ਼ਰੀਜ਼ ਦੇ ਵਿੱਚ ਕਰਦੇ ਹੋ. ਸੋ ਉਹ ਤੁਸੀਂ ਅੱਗੇ ਜੋ ਜਾਂਦੇ ਹੋ ਕਰਦੇ ਹੋ, ਯੂ ਇੰਜੋਏ ਇਟ. ਬਟ ਉਹਦਾ ਇਹ ਮਤਲਬ ਨਹੀਂ ਕਿ ਤੁਸੀਂ ਇਕੱਲੇ ਕਰੋ. ਇਟਸ ਰੀਅਲੀ ਇੰਪੋਰਟੈਂਟ ਟੂ ਸ਼ੇਅਰ ਸਮ ਆਫ ਦੈਟ ਸਟੱਫ ਵਿਦ ਦ ਪੀਪਲ ਦੈਟ ਯੂ ਨੋ. ਤੁਹਾਡਾ ਜਿਹੜਾ ਨੈਟਵਰਕ ਹੈ. ਬਿਲਕੁਲ ਸਹੀ ਹੈ. ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦੀ ਹਾਂ. ਸੰਯੁਕਤ ਰਾਸ਼ਟਰ ਵਾਲਿਆਂ ਦੀ ਇੱਕ ਤਸਵੀਰ ਦੇਖੀ ਮੈਂ, ਉਹਦੇ 'ਚ ਨਾ ਬਹੁਤ ਖੂਬਸੂਰਤ ਤਰੀਕੇ ਨਾਲ ਪੋਰਟਰੇਲ ਸੀਗਾ. ਉਹਨੂੰ ਮੈਂ ਸ਼ਬਦਾਂ ਦੇ ਵਿੱਚ ਜੇਕਰ ਐਕਸਪਲੇਨ ਕਰਾਂ ਤਾਂ ਇਵੇਂ ਕਹਿੰਦੇ ਕਿ ਅੱਜ ਕੱਲ੍ਹ ਦੀ ਦੁਨੀਆ ਜਿਹੜੀ ਹੈ ਵਰਲਡ ਓਵਰ ਬਹੁਤ ਸਾਰੇ ਚੈਲੰਜਿਸ ਹੈਗੇ ਆ, ਚੁਣੌਤੀਆਂ ਇੰਨੀਆਂ ਸਾਰੀਆਂ. ਕੋਈ ਬੇਇਨਸਾਫੀ ਦਾ ਸ਼ਿਕਾਰ ਹੋ ਰਿਹਾ ਆ, ਕੋਈ ਭੁੱਖਮਰੀ ਦਾ ਸ਼ਿਕਾਰ ਹੋ ਰਿਹਾ ਹੈ, ਕਿਸੇ ਥਾਂ ਦੇ ਉੱਤੇ ਇੰਨੀ ਕੁ ਰੇਸਿਜ਼ਮ ਹੈ, ਵਿਤਕਰਾ ਹੈ, ਇਸ ਤੋਂ ਇਲਾਵਾ ਗਲੋਬਲ ਵਾਰਮਿੰਗ ਹੈ, ਉਸ ਤੋਂ ਇਲਾਵਾ ਵਾਰ ਹੈ. ਕਿੱਦਾਂ ਦੀਆਂ ਸਿਚੁਏਸ਼ਨਸ ਨੇ. ਕਹਿੰਦੇ ਸਾਡੇ ਹਰ ਕਿਸੇ ਕੋਲ ਆਪੋ ਆਪਣਾ ਬੈਗੇਜ ਹੈ. ਬਿਲਕੁਲ. ਪਰ ਕੁਝ ਲੋਕ ਜਿਹੜੇ ਆ ਸਿਰਫ ਉਸ ਨੂੰ ਬੋਝ ਮੰਨ ਕੇ ਚੱਲ ਰਹੇ ਆ, ਤੇ ਕੁਝ ਲੋਕ ਹੈਗੇ ਆ ਜਿਹੜੇ ਕਹਿੰਦੇ ਆ ਕਿ ਅਸੀਂ ਇਹ ਤੋਂ ਪ੍ਰੇਰਨਾ ਲੈਂਦੇ ਆ ਤੇ ਚਲੋ ਰਲ ਕੇ ਕੁਝ ਕਰਨ ਦੀ ਕੋਸ਼ਿਸ਼ ਕਰਦੇ ਆ. ਸੋ ਆਈ ਥਿੰਕ ਵੋਲੰਟੀਅਰਿਜ਼ਮ ਜਿਹੜੇ ਆ ਉਹ ਵਾਲੇ ਆ ਜਿਹੜੇ ਖੜ ਕੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ, ਕੰਮ ਵੀ ਸ਼ੁਰੂ ਕਰਦੇ ਆ. ਆਈ ਥਿੰਕ ਦੀਪ ਨੇ ਵੀ ਟੱਚ ਕੀਤਾ ਸੀ ਇਸ ਤੇ ਕਿ ਕਈ ਵਾਰੀ ਤੁਹਾਨੂੰ ਹੀਲਿੰਗ ਉਹਦੇ 'ਚੋਂ ਬਹੁਤ ਮਿਲਦੀ ਹੈ. ਤੁਸੀਂ ਆਪਣੇ ਆਪ ਨੂੰ ਸੁਝਾ ਲੈਂਦੇ ਆ ਕਈ ਚੀਜ਼ਾਂ ਦੇ ਥਰੂ. ਔਰ ਤੁਸੀਂ ਜਦੋਂ ਜਾ ਕੇ ਦੇਖਦੇ ਆ, ਜਿਸ ਤਰ੍ਹਾਂ ਤੁਸੀਂ ਵੀ ਮੈਨਸ਼ਨ ਕੀਤਾ ਪਹਿਲਾਂ ਕਿ ਛੋਟੇ ਬੱਚੇ ਜਦੋਂ ਜਾਂਦੇ ਆ, ਹੁਣ ਯੂਨਾਈਟਿਡ ਵੇ ਆਪਣਾ ਯੂਨਾਈਟਿਡ ਫੂਡ ਬੈਂਕ 'ਤੇ ਦਿੰਦੇ ਆ, ਦੇ ਅੰਡਰਸਟੈਂਡ ਕਿ ਇਹ ਸਾਰੇ ਵੀ ਕੈਨ ਟੇਕ ਇਟ ਫॉर ਗ੍ਰਾਂਟਡ ਵੀ ਸਾਨੂੰ ਹਮੇਸ਼ਾ ਟੋਏ ਮਿਲਣੇ ਹੀ ਆ. ਜਾਂ ਤੁਸੀਂ ਕਿਸੇ ਚਿਲਡਰਨਸ ਹਸਪੀਟਲ ਜਾਓ ਜਾਂ ਇਵਨ ਡ੍ਰੌਪ-ਇਨ ਸੈਂਟਰ ਜਾਓ ਜਾਂ ਕੁਛ ਡੋਨੇਟ ਕਰਦੇ ਆ. ਸੋ ਟੂ ਮੀ ਦੈਟਸ ਆਲਸੋ ਪਾਰਟ ਆਫ ਟੀਚਿੰਗ ਕਿਡਸ ਹਾਊ ਟੂ ਵੋਲੰਟੀਅਰ, ਕਿ ਜਦੋਂ ਜਾ ਕੇ ਦੇਖਣ ਦੇ ਸੀ ਕਿ ਸਾਨੂੰ ਤਾਂ ਘਰ ਬੈਠਿਆਂ ਨੂੰ ਸਭ ਕੁਛ ਮਿਲ ਰਿਹਾ, ਪਰ ਅਸੀਂ ਸਾਰੀ ਦੁਨੀਆ ਇੰਨੀ ਲੱਕੀ ਨਹੀਂ ਹੈਗੀ. ਐਂਡ ਦੈਟ gives them that sense of community ਕਿ how do we make sure ਕਿ ਆਪਾਂ ਸਾਰੀ ਕਮਿਊਨਿਟੀ ਦੇ ਵਿੱਚ ਰਲ ਕੇ ਸਾਰਿਆਂ ਦੇ ਨਾਲ ਹੀ ਕੰਮ ਕਰੀਏ. Absolutely. ਲਾਅ ਦੇ ਨਾਲ ਤੁਸੀਂ ਰਿਲੇਟਡ ਹੋ ਐਜ਼ ਦ ਸੋਸ਼ਲ ਜਸਟਿਸ. ਤੁਹਾਡਾ ਯੂਨੀਵਰਸਿਟੀ ਆਫ ਕੈਲਗਰੀ ਦੇ ਵਿੱਚ ਤੁਸੀਂ ਪੜ੍ਹਾਈ ਕਰਦੇ ਹੋ ਦੀਪ. ਤੁਹਾਡਾ ਰੀਅਲ ਲਾਈਫ ਐਕਸਪੀਰੀਅੰਸ ਜਿਹੜਾ, ਕਿਉਂਕਿ ਹੋਰ ਨਾ ਯੰਗਸਟਰਸ ਨੂੰ ਵੀ ਨਾਲ ਲੈ ਕੇ ਚੱਲਣਾ, ਤੁਸੀਂ ਫਸਟ ਹੈਂਡ ਐਕਸਪੀਰੀਅੰਸ 'ਚੋਂ ਕਿਹੜੀ ਅਜਿਹੀ ਐਗਜ਼ਾਮਪਲ ਸ਼ੇਅਰ ਕਰਨਾ ਚਾਹੋਗੇ ਜਿਹੜੇ ਤੁਹਾਨੂੰ ਲੱਗਦਾ ਕਿ ਦਿਸ ਵਾਜ਼ ਸੋ ਇੰਸਪਾਇਰਿੰਗ ਐਂਡ ਮੇਰੇ ਆਪਣੇ ਵਾਸਤੇ ਹਾਰਟ ਵਾਰਮਿੰਗ ਸੀ? ਐਬਸੋਲੂਟਲੀ. ਕਈ ਵਾਰੀ ਜਦੋਂ ਵੀ ਆਪਣੀ ਕਮਿਊਨਿਟੀ ਇੰਟਰੈਕਸ਼ਨਸ ਹੁੰਦੇ ਆ, ਜਦੋਂ ਵੀ ਆਪਾਂ ਵੋਲੰਟੀਅਰ ਕਰ ਰਹੇ ਹਾਂ ਕਿਤੇ ਫੂਡ ਬੈਂਕ 'ਤੇ ਜਾਂ ਯੂਥ ਸ਼ੈਲਟਰ 'ਤੇ, ਉਹ ਹਮੇਸ਼ਾ ਇੱਕ ਹੈਵੀ ਹਾਰਟ ਨਾਲ ਵੀ ਆਲਵੇਜ਼ ਲੀਵ, ਕਿਉਂਕਿ ਇੱਕ ਛੋਟੇ ਬੱਚੇ they're living in conditions that ਜਿਹਦੇ ਆਪਾਂ ਕਈ ਚੀਜ਼ਾਂ for granted ਲੈ ਲੈਂਦੇ ਹਾਂ. ਇੱਕ ਵਾਰ ਆਪਾਂ ਕੈਲਗਰੀ women shelter ਆਪਾਂ ਗਏ ਸੀਗੇ and we were dropping off some food and ਥੋੜ੍ਹੇ chocolates ਤੇ ਥੋੜ੍ਹੇ toys ਵੀ ਸੀਗੇ. ਔਰ ਇੱਕ volunteer, ਉਹਦਾ ਨਾਮ ਨਹੀਂ ਲਊਂਗੀ, ਬਟ ਉਹਦਾ ਪਹਿਲਾ ਟਾਈਮ ਸੀਗਾ volunteer ਕਰਨਾ ਆਪਣੇ ਨਾਲ, ਤੇ ਉਹ ਪਤਾ ਸੀਗਾ ਉਹਦੇ ਪੇਰੈਂਟਸ ਨੇ ਜ਼ਬਰਦਸਤੀ ਭੇਜਿਆ. ਐਂਡ ਉਹ ਫਿਰ ਗਿਆ. ਉਹਨੇ ਫਿਰ 2 ਸਾਲ, ਆਈ ਥਿੰਕ 5 ਸਾਲ ਦਾ ਬੱਚਾ ਸੀਗਾ, ਉਹਨੇ ਉਹਦੇ ਨਾਲ ਇੰਟਰੈਕਟ ਕੀਤਾ. ਉਹਨੂੰ ਇੱਕ ਸੀਰੀਅਲ ਬਾਕਸ ਦਿੱਤਾ, ਲੱਕੀ ਚਾਰਮਸ ਦਾ, ਇੱਕ ਹਨੀ ਨਟ ਚੀਰੀਓਜ਼ ਦਾ, ਚਾਕਲੇਟ ਬਾਰ ਦਿੱਤੀ. ਤੇ ਫਿਰ ਉਹ ਬੱਚੇ ਦਾ ਰੋਣਾ ਨਿਕਲ ਗਿਆ ਕਿ ਆ ਪਹਿਲੀ ਵਾਰ ਮੈਨੂੰ ਆ ਚਾਕਲੇਟ ਮਿਲ ਰਹੀ ਆ ਤੇ ਇੰਨੇ ਚਿਰ ਬਾਅਦ ਮੈਨੂੰ ਆ ਸੀਰੀਅਲ ਮਿਲ ਰਿਹਾ. ਕਿ ਉਹਦਾ ਰੋਣਾ ਨਿਕਲਿਆ ਸੀਗਾ ਕਿ ਮੈਨੂੰ ਇੰਨੀ ਖੁਸ਼ੀ ਹੋ ਰਹੀ ਆ. ਤੇ ਫਿਰ ਉਹ ਵੋਲੰਟੀਅਰ ਬਾਅਦ 'ਚ ਆਇਆ ਤੇ ਮੇਰੇ ਨਾਲ ਗੱਲ ਕੀਤੀ, ਕਹਿੰਦਾ ਕਿ ਕਿੰਨੀਆਂ ਚੀਜ਼ਾਂ ਮੈਂ ਫॉर ਗ੍ਰਾਂਟਿਡ ਲਈਆਂ. ਐਂਡ ਉਹਨਾਂ ਨੇ ਫਿਰ ਨਾਲ ਦੀ ਨਾਲ ਆਪਣੇ ਮਮ ਡੈਡ ਨੂੰ ਫੋਨ ਕੀਤਾ ਕਿ ਆਈ ਐਮ ਸੋ ਸੌਰੀ ਕਿ ਮੈਂ ਤੁਹਾਡੇ ਨਾਲ ਫੋਨ ਪਿੱਛੇ ਲੜ ਰਿਹਾ ਸੀਗਾ, ਕਿ ਮੈਂ
ਮੈਨੂੰ ਨਹੀਂ ਚਾਹੀਦਾ ਨਵਾਂ, ਮੈਂ ਬਿਲਕੁਲ ਠੀਕ ਆ ਕਿ ਮੈਂ ਸੌਰੀ ਮੈਂ ਤੁਹਾਡੇ ਨਾਲ ਇੱਦਾਂ ਲੜਿਆ, ਬਟ ਕਿ ਆਮ ਸੌਰੀ ਕਿ ਮੈਂ ਕਈ ਚੀਜ਼ਾਂ ਫॉर ਗ੍ਰਾਂਟਿਡ ਲਈਆਂ ਕਿ ਥੈਂਕ ਯੂ ਤੁਸੀਂ ਜੋ ਆਪਣੇ ਲਈ ਮੇਰੇ ਫੈਮਿਲੀ ਲਈ ਮੈਨੂੰ ਪ੍ਰੋਵਾਈਡ ਕਰਦੇ ਹੋ ਕਿ ਇੰਨੇ ਛੋਟੇ ਬੱਚੇ ਜਿਨ੍ਹਾਂ ਕੋਲ ਨਹੀਂ ਆ। ਸੋ ਇਟ ਵਾਸ ਵੈਰੀ ਆਈ ਓਪਨਿੰਗ। ਇਟ ਇਜ਼ ਇਨ ਫੈਕਟ ਕਈ ਵਾਰੀ ਅਸੀਂ ਰਿਅਲਾਈਜ਼ ਹੀ ਨਹੀਂ ਕਰਦੇ ਕੁਝ ਗੱਲਾਂ ਜਿਹੜੀਆਂ ਸਾਡੇ ਕੋਲ ਹੈਗੀਆਂ ਨੇ ਔਰ ਨਿਆਮਤਾਂ ਨੇ, ਵੀ ਸ਼ੁੱਡ ਬੀ ਗ੍ਰੇਟਫੁਲ ਫॉर। ਆਈ ਥਿੰਕ ਵੋਲੰਟੀਅਰਸ ਜਿਹੜੇ ਆ ਉਹ ਸਭ ਤੋਂ ਪਹਿਲਾਂ ਦੇਖਦੇ ਆ ਕਿਸੇ ਚਿਹਰੇ 'ਤੇ ਖੁਸ਼ੀ, ਬਿਕਾਜ਼ ਰਵੀ ਜੀ ਸਾਨੂੰ ਇਸ ਪ੍ਰੋਗਰਾਮ ਦੇ ਜ਼ਰੀਏ ਬਹੁਤ ਸਾਰੇ ਕਮਿਊਨਿਟੀ ਮੈਂਬਰਸ ਨਾਲ ਕਨੈਕਟ ਕਰਨ ਦਾ ਮੌਕਾ ਵੀ ਮਿਲਦਾ ਹੈ, ਚਾਹੇ ਅਸੀਂ ਟਰਾਂਸਪਲਾਂਟ ਦੀ ਗੱਲ ਕਰ ਲਈਏ, ਡਾਇਬਟੀਜ਼ ਐਸੋਸੀਏਸ਼ਨ ਦੀ ਗੱਲ ਕਰ ਲਈਏ, ਹੌਸਪੀਟਲਸ ਦੀ ਗੱਲ ਕਰ ਲਈਏ, ਐਂਡ ਯੂ ਸੈਡ ਸਪੋਰਟਸ ਦੀਆਂ ਕੁਝ ਅਜਿਹੀਆਂ ਕਲੱਬਸ ਨੇ ਜਿੱਥੇ ਵੋਲੰਟੀਅਰ ਕਰਨ ਦੀ ਲੋੜ ਹੁੰਦੀ ਹੈ। ਕਿੰਨੇ ਸਾਰੇ ਅਗੇਨ ਐਜ਼ ਯੂ ਸੈਡ ਕਿ ਇੰਟਰਸਟ ਦੇ ਮੁਤਾਬਿਕ ਹੈ, ਪਰ ਵੇਅਰ ਐਵਰ ਵੀ ਗੋ ਟੂ ਵੋਲੰਟੀਅਰ ਉਹ ਤੁਸੀਂ ਪਹਿਲੇ ਪਰਸਨ ਬਣਦੇ ਹੋ ਕਿ ਯੂ ਆਰ ਐਕਚੁਅਲੀ ਮੇਕਿੰਗ ਅ ਡਿਫਰੈਂਸ। ਸੋ ਹੁਣ ਮੇਰੇ ਨਾਲ ਥੋੜ੍ਹੇ ਦਿਨ ਪਹਿਲਾਂ ਕੈਨੇਡੀਅਨ ਟਰਾਂਸਪਲਾਂਟ ਐਸੋਸੀਏਸ਼ਨ ਤੋਂ ਸਨ, ਅਤੇ ਉਹ ਕਹਿੰਦੇ ਜਿਹੜੀ ਸਾਡੀ ਰਨ ਹੁੰਦੀ ਆ ਉੱਥੇ ਉਹਨਾਂ ਦਾ ਟਰਾਂਸਪਲਾਂਟ ਬਰਥਡੇ ਮਨਾਇਆ ਜਾਂਦਾ। ਕਹਿੰਦੇ ਕਿ ਐਜ਼ ਯੰਗ ਐਜ਼ 4 year old ਜਿਨ੍ਹਾਂ ਨੂੰ ਟਰਾਂਸਪਲਾਂਟ ਮਿਲਿਆ ਹੋਇਆ ਔਰ ਉਹਨਾਂ ਨੂੰ ਖੁਸ਼ ਦੇਖਣਾ, ਉਹਨਾਂ ਦੀ ਫੈਮਿਲੀ ਨੂੰ ਖੁਸ਼ ਦੇਖਣਾ ਉੱਥੇ ਭੱਜਦਿਆਂ ਹੋਇਆ, ਕਹਿੰਦੇ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ। ਕਈ ਵਾਰੀ ਤੁਸੀਂ ਦੇਖਦੇ ਹੋ ਕਈ ਫੈਮਲੀਜ਼ ਦੇ ਨਾਲ ਤੁਸੀਂ ਮੈਂਟਲ ਹੈਲਥ ਲਈ ਕੰਮ ਕਰਦੇ ਆ, ਐਡਿਕਸ਼ਨ ਲਈ ਕੰਮ ਕਰਦੇ ਆ, ਜਿੰਨੀ ਤੁਹਾਨੂੰ ਖੁਸ਼ੀ ਮਹਿਸੂਸ ਹੁੰਦੀ ਆ ਉਸ ਟਾਈਮ 'ਤੇ ਕਿ ਜਦੋਂ ਤੁਸੀਂ ਦੇਖਦੇ ਕੋਈ ਰਿਹੈਬਲੀਟੇਟ ਹੋਇਆ ਉਹਦੇ ਥਰੂ, ਆਈ ਕਾਂਟ ਇਵਨ ਐਕਸਪਲੇਨ ਗੁਰਪ੍ਰੀਤ ਦੀਪ ਕਿ ਉਹ ਕਿੰਨੀ ਖੁਸ਼ੀ ਆਪਣੇ ਆਪ ਨੂੰ ਹੁੰਦੀ। ਉਹਨਾਂ ਦੀ ਫੈਮਿਲੀ ਨੂੰ ਤਾਂ ਜਿਹੜੀ ਹੁੰਦੀ ਹੈ ਕਿ ਸਾਡਾ ਇੰਡੀਵਿਜੂਅਲ ਜੋ ਹੈ ਸਾਡਾ ਫੈਮਿਲੀ ਮੈਂਬਰ ਹੈਜ਼ ਰਿਹੈਬਲੀਟੇਟਡ ਟੂ ਅ ਸਰਟਨ ਪੁਆਇੰਟ, ਪਰ ਜਿਹੜੀ ਤੁਸੀਂ ਹੁੰਦੇ ਜੋ ਤੁਸੀਂ ਇਸ ਦੇ ਵਿੱਚ ਕੰਮ ਕਰਦੇ ਆ। ਆਈ ਡੂ ਵਾਂਟ ਟੂ ਪੁਆਇੰਟ ਆਊਟ ਵਨ ਥਿੰਗ ਕਿ ਜਦੋਂ ਤੁਸੀਂ ਵੋਲੰਟੀਅਰ ਕਰਦੇ ਹੋ ਖਾਸ ਕਰ ਮੈਂਟਲ ਹੈਲਥ ਜਿਸ ਤਰ੍ਹਾਂ ਤੁਸੀਂ ਵੀ ਕਰ ਰਹੇ ਬੇਟੇ, ਉਹਦੇ 'ਚ ਐਡਿਕਸ਼ਨ 'ਚ ਕਰਦੇ ਹੋ, ਇਹਨਾਂ ਚੀਜ਼ਾਂ 'ਚ ਕਰਦੇ, ਵੈਲਨੈਸ ਦੇ ਵਿੱਚ ਕਰਦੇ ਆ, ਇਹ ਟ੍ਰੇਨਿੰਗ ਦੇ ਨਾਲ ਆਉਂਦਾ, ਇਹ ਟਾਈਮ ਨਾਲ ਆਉਂਦਾ। ਇਹ ਬਹੁਤ ਜ਼ਰੂਰੀ ਹੁੰਦਾ ਕਿ ਤੁਸੀਂ ਆਪਣੇ ਆਪ ਨੂੰ ਥੋੜ੍ਹਾ ਇੰਸੂਲੇਟ ਕਰੋ, ਕਿਉਂਕਿ ਤੁਸੀਂ ਇਹ ਸਾਰੀ ਬੈਗੇਜ ਜਿਹੜਾ ਹੁੰਦਾ ਤੁਹਾਡਾ ਤਾਂ ਆਪਣਾ ਹੀ ਹੁੰਦਾ। ਕੋਈ ਇਹੋ ਜਿਹਾ ਇਨਸਾਨ ਹੈ ਨਹੀਂ ਜਿਹੜਾ ਕਿ ਇੱਕ ਬੈਗੇਜ ਲੈ ਕੇ ਨਹੀਂ ਚੱਲ ਰਿਹਾ, ਪਰ ਜੋ ਤੁਸੀਂ ਕਿਸੇ ਦੀ ਹੈਲਪ ਕਰਦੇ ਹੋ ਤੁਸੀਂ ਆਪਣੇ ਆਪ ਨੂੰ ਵੀ ਹੀਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਜਦੋਂ ਤੁਸੀਂ ਉਹਨਾਂ ਦਾ ਬੈਗੇਜ ਯੂ ਕੈਨ ਟੇਕ ਦੈਟ ਹੋਮ। ਸੋ ਇਹ ਬਹੁਤ ਜ਼ਰੂਰੀ ਚੀਜ਼ ਹੈ ਵੋਲੰਟੀਅਰਿਜ਼ਮ ਦੇ ਵਿੱਚ ਕਿ ਇੱਕ ਸਟੇਜ ਆਉਂਦਾ ਹੈ ਕਿ ਹਾਊ ਡੂ ਯੂ ਮੇਕ ਸ਼ੋਰ ਕਿ ਤੁਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਡਿਸਅਟੈਚ ਕਰੋ, ਉਹਦਾ ਅਟੈਚਮੈਂਟ ਨਹੀਂ ਲੈਣੀ। ਇਹ ਬਹੁਤ ਇੰਪੋਰਟੈਂਟ ਚੀਜ਼ ਹੈ। ਸੱਚੀ ਗੱਲ ਹੈ, ਨਹੀਂ ਤਾਂ ਤੁਸੀਂ ਓਵਰਵੈਲਮਡ ਹੋ ਜਾਓਗੇ। ਆਈ ਥਿੰਕ ਜਿੱਦਾਂ ਕੋਵਿਡ ਕਰਕੇ ਵੀ ਜਿੰਨਾ ਆਪਾਂ ਉਹ ਨੀਡ ਦੇਖੀ ਨਾ ਵੋਲੰਟੀਅਰਸ ਲਈ ਔਰ ਸੋਸ਼ਲ ਵਰਕ ਲਈ, ਇਟ ਵਾਸ ਕ੍ਰੇਜ਼ੀ। ਉਸ ਤੋਂ ਕਦੇ ਇੰਨਾ ਹੋਇਆ ਨੀਗਾ, ਐਂਡ ਕੋਵਿਡ I think really made us realize ਕਿ ਕਿੰਨਾ ਲੋਕਾਂ ਨੂੰ ਐਕਚੁਅਲ ਹੈਲਪ ਦੀ ਜ਼ਰੂਰਤ ਹੈ, ਸਪੈਸ਼ਲੀ ਜਿਹੜੇ ਹੋਮਲੈਸ ਪਾਪੂਲੇਸ਼ਨ ਹੈਗੀ ਹੈ ਕੈਲਗਰੀ ਦੀ। ਉਹ ਵੀ ਓਵਰਆਲ ਕੈਨੇਡਾ 'ਚ ਅਬਾਊਟ 2305 I think ਹੈ ਹੁਣੀ population homelessness ਦੀ, and 20% of that are youth. And I think that's just it's crazy, that's the statistics. And ਉਹ ਦੇ ਨਾਲ ਵੀ ਕਿ again, as you mentioned, that baggage, because like the volunteeringly, once you start, it's very nice, but when you go into the deeper issues, when you're interacting more with clients, jida Calgary drop-in center ho gaya ya tusi kise homeless person on the street te tusi interact kar rahe ho, puchde ho ki ਤੁਹਾਡੀ story ਕੀ ਆ, and they share their story, then khud no, then you carry that with you ki ਕੀ ਹੋ ਰਿਹਾ ਦੁਨੀਆ 'ਚ, especially all around the world ਨੀ ਚੀਜ਼ਾਂ ਹੋ ਰਹੀਆਂ। ਫੋਨ ਜਦੋਂ ਵੀ ਖੋਲੋ ਨਿਊਜ਼ ਤੇ ਕੁਛ ਨਾ ਕੁਛ ਤਾਂ ਹੋ ਰਿਹਾ, and then ਖੁਦ ਦੀ mental health ਤੁਹਾਨੂੰ ਲੱਗਦਾ ਕਿ ਮੈਂ ਕਿੱਥੇ ਜਾਵਾਂ, ਇੱਕ ਤਾਂ ਕੰਮ ਤੇ stress, ਘਰੇ problems ਜਾਂ ਜਿੱਦਾਂ ਵੀ like ਕਿ like as you said baggage ਹੁੰਦਾ, then you don't know ਕਿ ਤੁਸੀਂ ਉਹ let out ਕਿੱਥੋਂ ਕਰੋ। And then I think ਕਿਤੇ ਨਾ ਕਿਤੇ ਉਹ ਆਉਂਦਾ ਕਿ ਇੱਕ ਤਾਂ ਤੁਸੀਂ ਆਪਣੀ ਖੁਦ ਦੀ ਸੈਲਫ ਕੇਅਰ ਕਰੋ ਔਰ ਟੇਕ ਦੈਟ ਬ੍ਰੇਕ, ਕਿ ਕਈ ਵਾਰੀ ਹੁੰਦਾ ਕਿ ਤੁਸੀਂ ਬਹੁਤ ਜ਼ਿਆਦਾ ਸੇਵਾ ਕਰਨਾ ਚਾਹੁੰਦੇ ਹੋ, ਤੁਸੀਂ ਆਪਣੇ ਆਪ ਨੂੰ put yourself out there, you want to do that, but ਆਪਣੀ ਖੁਦ ਦੀ ਹੈਲਥ, ਮੈਂਟਲ ਹੈਲਥ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਅਗਰ ਤੁਸੀਂ ਆਪਣਾ ਟੇਕ ਕੇਅਰ ਨਹੀਂ ਕਰੋਗੇ ਤੁਸੀਂ ਦੂਸਰਿਆਂ ਦਾ ਕਿੱਦਾਂ ਕਰੋਗੇ। ਐਂਡ ਉਹਦੇ ਨਾਲ ਹੀ if you do that, then volunteering the purpose that increases, because helping yourself is helping others as well. ਬਿਲਕੁਲ ਸਹੀ ਗੱਲ ਹੈ, ਅਟੈਚ ਹੋ ਕੇ ਡਿਟੈਚ ਰਹਿਣਾ ਵੀ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਇਹ ਬੈਲੈਂਸ ਰੱਖਣਾ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਬਹੁਤ ਜ਼ਰੂਰੀ ਹੈ। ਉਹ ਕਹਿੰਦੇ ਹੁੰਦੇ ਨਾ there's a term that says charity begins at home. ਪਹਿਲਾਂ ਤੁਸੀਂ ਆਪਣੇ ਆਪ ਨੂੰ, ਆਪਣੇ ਘਰ ਨੂੰ ਦੇਖੋ, ਉਹਨੂੰ ਸੋਲੀਡੀਫਾਈ ਕਰੋ, ਆਪਣੀ ਫਾਊਂਡੇਸ਼ਨ ਸਟਰੋਂਗ ਕਰੋ। ਜੇ ਉਹ ਸਟਰੋਂਗ ਨਹੀਂ ਹੈਗੀ ਤੇ ਤੁਸੀਂ ਫਿਰ ਬਾਹਰ ਜਾ ਕੇ ਕੰਮ ਕਰਦੇ ਆ, ਉਹ ਹੋਰ ਬਿਖਰ ਜਾਏਗੀ। ਸੋ ਦੈਟ ਹੈਜ਼ ਟੂ ਬੀ ਵੈਰੀ ਸਟਰੋਂਗ ਫॉर ਯੂ ਟੂ ਗੋ ਆਊਟ। ਸੋ ਹੁਣ ਉਹ ਸਾਡੇ ਸੁਣਨ ਵਾਲੇ ਜਿਹੜੇ ਕਿ ਬੜੀ ਝਿਜਕ ਮਹਿਸੂਸ ਕਰਦੇ ਆ, ਹਾਏ ਮੈਂ ਉੱਥੇ ਜਾ ਕੇ ਵੋਲੰਟੀਅਰ ਕਿਵੇਂ ਕਰਾਂ, ਹਾਏ ਮੈਂ ਤੇ ਉੱਥੇ ਕਿਸੇ ਨੂੰ ਜਾਣਦਾ ਹੀ ਨਹੀਂ ਹੋਣਾ, ਚਲੋ ਸਰਟੀਫਿਕੇਟ ਦੇ ਦੂਗੇ ਪਰ ਮੇਰੇ ਕੋਲ ਤਾਂ ਗੱਲ ਹੀ ਨਹੀਂ ਹੋਣੀ, ਪਤਾ ਨਹੀਂ ਮੇਰੀ ਇੰਗਲਿਸ਼ ਵੀਕ ਹੈਗੀ ਹੈ, ਕਿਤੇ ਕੋਈ ਮੇਰਾ ਮਜ਼ਾਕ ਹੀ ਨਾ ਉਡਾਵੇ। ਨਿਊ ਕਮਰਸ ਵਾਸਤੇ ਸੁਨੇਹਾ, ਬਿਕਾਜ਼ ਨਿਊ ਕਮਰਸ ਜਿਹੜੇ ਆ ਇੱਕ ਤਾਂ ਸਿਸਟਮ ਨੈਵੀਗੇਟ ਕਰ ਰਿਹਾ, ਹਲੇ ਨੌਕਰੀਆਂ ਵੀ ਲੱਭ ਰਿਹਾ, ਸਾਡੇ ਲਈ ਕੰਮ ਕਰਨਾ ਜ਼ਰੂਰੀ ਹੈ ਕਿ ਵੋਲੰਟੀਅਰ ਕਰਨਾ ਜ਼ਰੂਰੀ ਹੈ?
ਆਈ ਥਿੰਕ ਜੇ ਤੁਸੀਂ ਪਹਿਲਾਂ ਆਉਂਦੇ ਹੋ ਤੁਹਾਡੇ ਲਈ ਕੰਮ ਕਰਨਾ ਜ਼ਰੂਰੀ, ਤੁਹਾਡਾ ਬੇਸ ਬਣਾਉਣਾ ਜ਼ਰੂਰੀ ਹੈ, ਪਰ ਅਗਰ ਤੁਸੀਂ ਥੋੜ੍ਹਾ ਬਹੁਤਾ ਟਾਈਮ ਕੱਢ ਸਕਦੇ ਹੋ ਉਹਦੇ ਵਿੱਚੋਂ, ਤੁਸੀਂ ਜਾ ਕੇ ਜਦੋਂ ਵੋਲੰਟੀਅਰ ਕਰਦੇ ਹੋ, ਅਤੇ ਮੈਂ ਥੋੜ੍ਹੇ ਜਿਹੇ ਤੁਹਾਨੂੰ 2-3 ਐਗਜ਼ਾਮਪਲ ਦੇਵਾਂਗੀ, ਮੇ ਬੀ ਦੈਟ ਹੈਲਪ। ਆਈ ਫਾਈਂਡ ਕਿ ਜਦੋਂ ਤੁਸੀਂ ਕੰਮ ਕਰ ਰਹੇ ਹੋ ਉਹਦੇ 'ਚੋਂ ਬੱਚੇ ਆ ਛੋਟੇ ਆ, ਤੁਸੀਂ ਆਏ ਆ ਯੂ ਰੀਅਲੀ, ਪਰ ਇੱਕ ਹੋਰ ਹੁੰਦਾ ਕਿ ਤੁਸੀਂ ਆਪਣਾ ਸਿਸਟਮ ਵੀ ਅੰਡਰਸਟੈਂਡ ਕਰਨਾ, ਕਮਿਊਨਿਟੀ ਨੂੰ ਵੀ ਅੰਡਰਸਟੈਂਡ ਕਰਨਾ, ਤੁਹਾਡੇ ਬੱਚੇ ਸਕੂਲ ਜਾ ਰਹੇ ਹੋ ਕਿੱਥੇ ਜਾ ਰਹੇ ਨੇ, ਕਿਸ ਤਰ੍ਹਾਂ ਉੱਥੇ ਫਿੱਟ ਹੋ ਰਹੇ ਨੇ। ਸੋ ਉਹਨਾਂ ਚੀਜ਼ਾਂ 'ਚ ਅਗਰ ਤੁਸੀਂ ਜੇ ਵੋਲੰਟੀਅਰ ਕਰੋ, ਉਹ ਇੱਕ ਤਾਂ ਇੰਟੀਗ੍ਰੇਸ਼ਨ ਹੁੰਦੀ ਹੈ, ਇੱਕ ਤੁਸੀਂ ਸਿਸਟਮ ਅੰਡਰਸਟੈਂਡ ਕਰਦੇ ਆ। ਰੀਸੈਂਟਲੀ ਇੱਕ ਮੇਰੀ ਨੀਸੀ ਹੈ, ਉਹ ਟੋਰਾਂਟੋ ਆਈ ਹੈ, ਥੋੜ੍ਹੇ ਸਾਲ ਹੋਏ ਨੇ, ਉਹਨੇ ਬੱਚੇ ਆਪਣੇ ਇਨਵੋਲਵ ਕੀਤੇ ਇਨ ਸਪੋਰਟਸ, ਮੇਰੇ ਕੋਲ ਬਾਸਕਟਬਾਲ ਖੇਡ ਰਹੇ ਸੀ, ਐਂਡ ਦ ਫਰਸਟ ਥਿੰਗ ਬਿਕਾਜ਼ ਵਾਜ਼ ਕਿ ਨਹੀਂ ਸਾਡੇ ਬੱਚਿਆਂ ਨੂੰ ਤੇ ਇਹ ਅੱਗੇ ਨਹੀਂ ਆਉਣ ਦਿੰਦੇ ਸੋਰਟ ਆਫ ਥਿੰਗ, ਕਿਉਂਕਿ ਪਹਿਲੀ ਸਾਡਾ ਡਿਫੈਂਸ ਹੀ ਇਹ ਹੁੰਦਾ ਕਿ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ। ਆਮ ਸ਼ੋਰ ਹੁੰਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਆਮ ਨਾਟ ਟਰਾਈਂਗ ਟੂ ਬੇਲਿਟਲ ਦੈਟ, ਪਰ ਮੈਂ ਉਹਨਾਂ ਨੂੰ ਇਹੀ ਸਮਝਾ ਰਹੀ ਸੀ ਕਿ ਅਗਰ ਤੁਸੀਂ ਜਾਓਗੇ, ਜੇ ਤੁਸੀਂ ਬੱਚਿਆਂ ਨੂੰ ਡਰੋਪ ਕਰਕੇ ਤੁਸੀਂ ਆ ਜਾਂਦੇ ਆ, ਬਟ ਇਫ ਯੂ ਗੋ ਐਂਡ ਸਪੈਂਡ ਸਮ ਟਾਈਮ, ਤੁਸੀਂ ਜਾ ਕੇ ਅੰਡਰਸਟੈਂਡ ਕਰੋ ਕਿ ਉਹ ਸਪੋਰਟਸ ਅਕੈਡਮੀ ਦਾ ਸਿਸਟਮ ਕੀ ਹੈ। ਸੋ ਵਾਟ ਆਮ ਟਰਾਈਂਗ ਟੂ ਸੇ ਇਜ਼ ਕਿ ਥੋੜ੍ਹਾ ਟਾਈਮ ਅਗਰ ਤੁਸੀਂ ਸਪੈਂਡ ਕਰ ਸਕਦੇ ਹੋ, ਇੱਕ ਤਾਂ ਤੁਸੀਂ ਇੰਟੀਗ੍ਰੇਟ ਕਰੋਗੇ, ਇੱਕ ਤੁਸੀਂ ਆਪਣਾ ਸਿਸਟਮ ਅੰਡਰਸਟੈਂਡ ਕਰੋਗੇ ਕਮਿਊਨਿਟੀ ਦਾ ਕੀ ਹੈ, ਐਂਡ ਦੈਨ ਯੂ ਵਿਲ ਅੰਡਰਸਟੈਂਡ ਕਿ ਵਾਕਈ ਇਹਦੇ ਵਿੱਚ ਕਿਸ ਤਰ੍ਹਾਂ ਇਹਨੂੰ ਹੈਂਡਲ ਕਰਨਾ, ਕਿਸ ਤਰ੍ਹਾਂ ਨਹੀਂ ਕਰਨਾ। ਸਿਮਿਲਰਲੀ ਆਈਵ ਸੀਨ ਯੰਗ ਵੂਮਨ ਜਿਹੜੀਆਂ ਨਵੀਆਂ ਆਈਆਂ ਸੀ, when I was in Fort McMurray, saying ਕਿ ਅਸੀਂ ਕੀ ਕਰੀਏ, and they started volunteering in schools. ਉਹਦੇ ਵਿੱਚ ਜਾਂਦੇ ਸੀ, ਲੰਚ ਟਾਈਮ ਵੋਲੰਟੀਅਰ ਹੁੰਦਾ, ਪਲੇਗਰਾਊਂਡ ਵੋਲੰਟੀਅਰ ਹੁੰਦਾ। ਪਹਿਲਾਂ ਤਾਂ ਬਹੁਤ ਝਿਜਕ ਹੁੰਦੀ ਹੈ ਕਿ ਸਾਨੂੰ ਲੈਂਗੁਏਜ ਬੈਰੀਅਰ ਹੈ, ਪਤਾ ਨਹੀਂ ਅਸੀਂ ਫਿੱਟ ਹੋਵਾਂਗੇ, ਅਸੀਂ ਗੱਲ ਕੀ ਕਰਾਂਗੇ, ਯੂ ਵੈਰੀ ਸ਼ਾਈ, ਤੁਸੀਂ ਜਾਂਦੇ ਨਹੀਂ, ਬਟ ਬਾਈ encouragement they did go. Eventually some of them ended up being teachers' aides. Some of them ended up after taking courses and all that, substitute teachers. So that paved their career path for them. और उन्होंने जिन्ना चिर बच्चे जाते रहे स्कूल दे विच, they learned that whole system and knew how to belong. And I think that's really important. I will, and Deep, you can jump in here, I will really encourage ਕਿ ਤੁਸੀਂ ਅਗਰ ਨਵੇਂ ਆਏ ਹੋ, ਕਿਤੇ ਵੀ ਤੁਹਾਨੂੰ ਥੋੜ੍ਹਾ ਜਿਹਾ ਟਾਈਮ ਮਿਲਦਾ, please do volunteer, because I think the benefits of that are very crucial for you. ਜੀ, ਤੁਸੀਂ ਆਪਣੇ ਨਾਲ ਵੀ ਦੇਖਦੇ ਹੋਵੋਗੇ ਸਟੂਡੈਂਟਸ, ਚਾਹੇ ਉਹ ਬੋਰਨ ਐਂਡ ਬ੍ਰੌਟ ਅਪ ਇੱਥੋਂ ਦੇ ਨੇ, ਚਾਹੇ ਉਹ ਇੰਟਰਨੈਸ਼ਨਲ ਸਟੂਡੈਂਟਸ ਨੇ, ਸਪੈਸ਼ਲੀ ਵੈਨ ਇਟ ਕਮਸ ਟੂ ਆਪਣੀ ਕਮਿਊਨਿਟੀ, ਕਿੰਨਾ ਕੁ ਇਨਵੋਲਵ ਹੁੰਦੇ ਆ? ਡਿਪੈਂਡਸ ਕਿਉਂਕਿ ਫੋਰ ਐਗਜ਼ਾਮਪਲ ਅਗਰ ਯੂਨੀਵਰਸਿਟੀ ਕਹਿ ਲਓ, ਯੂਨੀਵਰਸਿਟੀ ਦੇ ਕਿਉਂਕਿ ਔਨ ਕੈਂਪਸ ਕਲੱਬਸ ਹੈਗੇ ਆ, ਐਂਡ ਉੱਥੋਂ ਫਿਰ ਉਹ ਕਰਦੇ ਆ। ਡਿਪੈਂਡਸ ਕਿ ਤੁਹਾਡਾ ਖੁਦ ਦਾ ਕਿੰਨਾ ਮੋਟੀਵੇਸ਼ਨ ਆ ਔਰ ਕਿੰਨੀ ਉਹ ਔਰਗਨਾਈਜੇਸ਼ਨ ਦੀ ਅਵੇਅਰਨੈਸ ਆ। ਕਿਉਂਕਿ ਕਈ ਵਾਰੀ ਜੋ ਮੈਂ ਕਮਿਊਨਿਟੀ 'ਚ ਦੇਖਿਆ ਆ ਕਿ ਜਦੋਂ ਵੋਲੰਟੀਅਰਿੰਗ ਬਾਰੇ ਸੋਚਦੇ ਹਾਂ, ਆਪਾਂ ਵੱਡੀ ਔਰਗਨਾਈਜੇਸ਼ਨਸ ਉਹਨਾਂ ਨੂੰ ਰੈਫਰ ਕਰਦੇ ਹਾਂ, ਔਰ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਆਪਾਂ ਇਨਵੋਲਵ ਕਿੱਦਾਂ ਹੋਈਏ, ਜਾਂ ਉਹ ਡੋਰ ਕਿੱਦਾਂ ਖੋਲੀਏ ਕਿ ਆਪਾਂ ਕਿੱਦਾਂ ਆਪਣੇ ਆਪ ਨੂੰ ਉਹਨਾਂ ਦੇ ਪ੍ਰੋਜੈਕਟਸ ਇਨਵੋਲਵ ਕਰ ਸਕਦੇ ਹਾਂ। ਜਾਂ ਆਪਾਂ ਬੜੇ ਸ਼ਾਏ ਹੁੰਦੇ ਹਾਂ ਕਿ ਮੇਰੇ ਕੋਲ ਸ਼ਾਇਦ ਉਹ ਸਕਿੱਲਸ ਨਾ ਹੋਣ ਜੋ ਲੱਭ ਰਿਹਾ, ਮੇਰੀ ਇੰਗਲਿਸ਼ ਨਹੀਂ ਠੀਕ ਹੈਗੀ, ਜਾਂ ਲਾਈਕ ਮੈਂ ਸਟੂਡੈਂਟ ਹਾਂ, ਮੈਨੂੰ ਐਕਸੈਪਟ ਕਰੋਗੇ ਜਾਂ ਨਹੀਂ, ਕਿ ਛੋਟੀਆਂ ਚੀਜ਼ਾਂ ਹੁੰਦੀਆਂ। ਬਟ ਕਈ ਔਰਗਨਾਈਜੇਸ਼ਨਸ ਇੱਦਾਂ ਦੇ ਹੈ ਜੋ ਗ੍ਰੈਸ ਰੂਟਸ 'ਚ ਹੁੰਦੇ ਆ, ਔਰ ਜਿੱਦਾਂ ਯੂਥ ਹੈਲਪਿੰਗ ਯੂਥ, ਉਹ ਵੀ ਗ੍ਰੈਸ ਰੂਟ ਔਰਗਨਾਈਜੇਸ਼ਨ ਆ ਜਿਹੜੇ ਖੁਦ ਕਮਿਊਨਿਟੀ 'ਚ ਇਨਵੋਲਵ ਨੇ ਔਰ ਕਮਿਊਨਿਟੀ ਤੋਂ ਹੀ ਸ਼ੁਰੂ ਹੋਏ ਨੇ। ਐਂਡ ਆਈ ਥਿੰਕ ਕਿ ਜਿਹੜੇ ਇਨਵੋਲਵ ਹੋਣਾ ਚਾਹੁੰਦੇ ਆ ਸਟੂਡੈਂਟਸ, ਜੋ ਕੁਇਕ ਈਜ਼ੀ ਓਪਰਚੁਨਿਟੀ ਉਹ ਲੱਭ ਰਹੇ ਆ, ਗ੍ਰੈਸ ਰੂਟਸ ਔਰਗਨਾਈਜੇਸ਼ਨਸ ਉਹ ਵੈਰੀ ਐਕਸੈਸਿਬਲ ਹੁੰਦੇ ਆ। ਤੁਸੀਂ ਭਾਵੇਂ ਕਮਿਊਨਿਟੀ ਸੈਂਟਰ 'ਚ ਉੱਥੇ ਉਹਨਾਂ ਬਾਰੇ ਤੁਸੀਂ ਲਰਨ ਕਰ ਸਕਦੇ ਹੋ, ਉਹਨਾਂ ਦੇ ਹਮੇਸ਼ਾ ਪੋਸਟਰ ਲੱਗੇ ਹੁੰਦੇ ਆ। ਅਤੇ ਕਈ ਵਾਰੀ ਅਗਰ ਤੁਸੀਂ ਖੁਦ ਫੋਰ ਐਗਜ਼ਾਮਪਲ ਤੁਸੀਂ ਆਪਣੀ ਇੰਗਲਿਸ਼ ਉੱਤੇ ਵੀ ਵਰਕ ਔਨ ਕਰਨਾ, ਉਹ ਕਲਾਸਿਸ ਵੀ ਫਰੀਲੀ ਆਫਰ ਕਰਦੇ ਆ, ਐਂਡ ਉਹਦੇ ਥਰੂ ਤੁਹਾਨੂੰ ਵੀ ਵੋਲੰਟੀਅਰਿੰਗ ਐਕਸਪੀਰੀਅੰਸ ਮਿਲਦਾ। ਕੈਨ ਐਜ਼ ਯੂ ਸੈਡ ਕਿ ਉੱਤੋਂ ਵੀ ਦੈਟ ਕੈਨ ਪੇਵ ਯੂਰ ਕਰੀਅਰ, ਸੋ ਯੂ ਹੈਵ ਟੂ ਸਟਾਰਟ ਸਮਵੇਅਰ। ਮੈਂ ਇੱਥੇ ਰਵੀਨਾਥ ਜੀ ਦਾ ਖਾਸ ਧੰਨਵਾਦ ਵੀ ਕਰਨਾ ਚਾਹੂੰਗੀ ਔਰ ਅਪਰੀਸ਼ੀਏਟ ਵੀ ਕਰਨਾ ਚਾਹੂੰਗੀ ਇਹਨਾਂ ਦਾ ਕੰਮ, ਚਾਹੇ ਉਹਨਾਂ ਨੇ ਫਾਊਂਡਿੰਗ ਮੈਂਬਰ ਦੇ ਤੌਰ 'ਤੇ ਜਾਂ ਡਾਇਰੈਕਟਰ ਹੁੰਦਿਆਂ ਹੋਇਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ ਅੱਜ ਤੱਕ ਵੀ, ਚਾਹੇ ਪੰਜਾਬੀ ਕਮਿਊਨਿਟੀ ਹੈਲਥ ਸਰਵਿਸਿਜ਼ ਕੈਲਗਰੀ ਦੇ ਵਿੱਚ ਐਸਟੈਬਲਿਸ਼ ਹੋਈ ਹੈ ਤਾਂ ਇਹਨਾਂ ਦੇ ਹੰਬਲਾ ਸਦਕਾ ਇਹਨਾਂ ਦੇ ਨਾਲ ਟੀਮ ਵੀ ਸੀਗੀ, ਔਰ ਇਸ ਤੋਂ ਇਲਾਵਾ ਸਾਇਆ ਜਿਹੜੇ ਕਿ ਅਵਾਰਡ ਸਾਊਥ ਏਸ਼ੀਅਨ ਕਮਿਊਨਿਟੀ ਨੂੰ ਪ੍ਰੇਰਿਤ ਕਰਨ ਵਾਸਤੇ ਬਣਾਏ ਗਏ ਨੇ। ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਦੇ ਨਾਲ ਇਹ ਕੰਮ ਕਰਦੇ ਨੇ, ਪ੍ਰਮੁੱਖ ਮੈਂ ਇਹ 2 ਨਾਮ ਲੈਣਾ ਚਾਹੁੰਦੀ ਸੀਗੀ। ਰਵੀ ਜੀ, ਕਿਵੇਂ ਸੋਚਿਆ ਕਿ ਕਮਿਊਨਿਟੀ ਲਈ ਸਾਨੂੰ ਇਹ ਨੀਡ ਹੈਗੀ ਹੈ ਤਾਂ ਇਹ ਕਰਨੀ ਚਾਹੀਦੀ ਹੈ, ਕਿਉਂਕਿ ਆਪਣੇ ਭਾਈਚਾਰੇ ਨੂੰ ਸਮਝਦਿਆਂ ਹੋਇਆਂ ਉਹੀ ਕਲਚਰਲੀ ਸੈਂਸਿਟਿਵ ਸਰਵਿਸਿਜ਼ ਸਾਨੂੰ ਚਾਹੀਦੀਆਂ? ਕੈਨ ਯੂ ਪਲੀਜ਼ ਐਲੈਬੋਰੇਟ? ਹਾਂਜੀ, ਜਿਸ ਤਰ੍ਹਾਂ ਕਿ ਪੰਜਾਬੀ ਕਮਿਊਨਿਟੀ ਹੈਲਥ ਸਰਵਿਸਿਜ਼ ਆਫਟਰ ਕੇਮ ਬੈਕ, ਮਤਲਬ ਮੈਂ ਸ਼ੁਰੂ ਤੋਂ ਕੈਲਗਰੀ ਆਈ ਹਾਂ 72 'ਚ, ਫਿਰ ਉਸ ਤੋਂ ਬਾਅਦ ਕਾਫੀ ਸਾਲ ਬਾਅਦ 23 years ਫੋਰਟ ਮਕਮਰੀ ਸਪੈਂਡ ਕੀਤੇ, ਵਾਪਸ ਆ ਕੇ ਦੇਖਿਆ ਐਂਡ ਸਿਚੁਏਸ਼ਨ ਹੈਡ ਚੇਂਜ, ਕਾਫੀ ਇਸ਼ੂਜ਼ ਆ ਰਹੀਆਂ ਸੀ ਸਾਡੀ ਕਮਿਊਨਿਟੀ ਦੇ ਵਿੱਚ। ਐਂਡ ਐਕਚੁਅਲੀ ਪਹਿਲੀ ਵਾਰੀ ਮੈਂ ਆਪਣੀ ਕਮਿਊਨਿਟੀ ਦੇ ਵਿੱਚ ਕੰਮ ਕੀਤਾ, ਬਿਕਾਜ਼ ਮੋਸਟ ਆਫ ਮਾਈ ਵਰਕ ਵਾਜ਼ ਆਲਵੇਜ਼ ਸਾਰਾ ਆਮ ਸਿੰਗ ਮੇਨ ਸਟਰੀਮ ਕਮਿਊਨਿਟੀ 'ਚ ਕਹਿ ਲਓ ਤੁਸੀਂ। ਬਟ ਆਈ ਥਿੰਕ ਇਟ ਵਾਜ਼ ਵੈਰੀ ਇੰਪੋਰਟੈਂਟ ਟੂ ਡੂ ਦੈਟ ਵਰਕ, ਐਂਡ ਇਟ ਵਾਜ਼ ਆਈ ਰੀਅਲੀ I think it was Manmeet Puller who I spoke to, and he said, no, there's a lot of work to be done as community, ਤੁਸੀਂ ਕਰੋ ਜ਼ਰੂਰ। ਐਂਡ ਜਦੋਂ ਤੁਹਾਡੀ ਅੰਦਰੋਂ ਤੁਹਾਡੀ ਇੰਟੈਂਸ਼ਨ ਹੁੰਦੀ ਹੈ, ਤੁਹਾਡੀ ਭਾਵਨਾ ਹੁੰਦੀ ਤੁਸੀਂ ਕੁਛ ਕਰਨਾ ਹੈ,
I think the universe aligns personally. ਮੇਰੀ ਤਾਂ ਆਪਣੀ ਇਹ ਸੋਚ ਹੈਗੀ ਹੈ ਕਿ ਜਦੋਂ the right people come together and this happens, and there is a huge need. PCHS ਜ਼ਰੂਰ ਹੈ, and I was just saying to Deep that she does work, the organization ਵੀ youth ਵਾਲੀ ਕਰਦੀ in mental health, ਕਿ ਹੁਣ ਇੰਨੀ ਜ਼ਰੂਰਤ ਹੈਗੀ ਹੈ ਵੈਲਨੈਸ ਵਾਸਤੇ mental health addiction issues ਦੇ ਵਿੱਚ ਕਿ ਜਿੰਨੀਆਂ ਵੀ ਸੰਸਥਾ ਹੋ ਜਾਣ ਉਨੀਆਂ ਘੱਟ ਨੇ ਇਸ ਵੇਲੇ। and even on a personal basis, ਜਿਸ ਤਰ੍ਹਾਂ ਆਪਾਂ ਹੁਣੀ ਗੱਲ ਕਰ ਰਹੇ ਸੀਗੇ ਕਿ natural helpers ਦੇ ਵੀ even a personal basis ਤੇ ਇਹ ਜ਼ਰੂਰੀ ਨਹੀਂ ਹੈਗਾ ਕਿ you have to be part of an organization to do this. on an individual basis, ਅਗਰ ਤੁਸੀਂ ਕਿਸੇ ਦੀ ਫੋਨ ਤੇ ਹੈਲਪ ਕਰ ਸਕਦੇ, ਕਿਸੇ ਨੂੰ ਜਾ ਕੇ ਮਿਲ ਸਕਦੇ ਹੋ, ਪਲੀਜ਼ ਡੂ ਇਟ, ਬਿਕਾਜ਼ ਸਮਟਾਈਮਸ ਤੁਹਾਨੂੰ ਆਪ ਨੂੰ ਨਹੀਂ ਪਤਾ ਹੁੰਦਾ ਕਿ ਤੁਹਾਡੀ ਦੋ ਬੋਲ ਜਿਹੜੇ ਤੁਹਾਡੇ ਪੋਜ਼ਿਟਿਵਿਟੀ ਦੇ ਉਹ ਕਿਸੇ ਤੇ ਕਿਸ ਤਰ੍ਹਾਂ ਕੰਮ ਆਉਣੇ ਨੇ। ਇਟਸ ਵੈਰੀ ਇੰਪੋਰਟੈਂਟ। ਐਜ਼ ਫਾਰ ਐਜ਼ ਸਾਇਆ ਇਜ਼ ਕੰਸਰਨਡ, ਆਈ ਥਿੰਕ ਇਟ ਵਾਸ ਡਿਊਰਿੰਗ PCHS I saw ਕਿ ਸਾਡੀ ਕਮਿਊਨਿਟੀ 'ਚ ਇੰਨਾ ਜ਼ਿਆਦਾ ਕੰਮ ਹੋ ਰਿਹਾ ਐਂਡ ਉਹਨੂੰ ਇੰਨੀ ਪ੍ਰੇਰਨਾ ਹੈਗੀ ਪਰ ਉਹਨੂੰ ਕੋਈ ਰੈਕਗਨੀਸ਼ਨ ਨਹੀਂ ਸੀ ਆ ਰਹੀ। ਐਂਡ ਸੋ ਡਿਊਰਿੰਗ ਕੋਵਿਡ ਕਾਫੀ ਟਾਈਮ ਸੀਗਾ, ਬੈਠ ਕੇ ਸੋਚਿਆ ਕਿ ਨਹੀਂ ਇਹਦੇ ਸ਼ੁਰੂ ਕਰੀਏ ਕਿ ਵੀ ਐਂਡ ਆਈ ਐਮ ਰੀਅਲੀ ਪਲੀਜ਼ਡ ਕਿਉਂਕਿ ਪਿਛਲੇ 2 ਸਾਲਾਂ ਦੇ ਵਿੱਚ over 45 ਇੰਡੀਵਿਜੂਅਲਸ ਨੂੰ ਅਸੀਂ ਸਨਮਾਨਿਤ ਕੀਤਾ ਐਂਡ ਉਹਨਾਂ ਦਾ ਅਗਰ ਅਸੀਂ ਨਾ ਕਰਦੇ ਮੈਨੂੰ ਖੁਦ ਨੂੰ ਨਹੀਂ ਸੀ ਪਤਾ ਕਿ ਇੰਨਾ ਅੱਛਾ ਕੰਮ ਕਰ ਰਹੇ ਨੇ। ਸੋ ਆਈ ਥਿੰਕ ਇਟਸ ਵੈਰੀ ਇੰਪੋਰਟੈਂਟ ਕਿ ਵੀ ਡੂ ਰੈਕਗਨਾਈਜ਼, ਕੋਈ ਇਹ ਕੰਮ ਰੈਕਗਨੀਸ਼ਨ ਲਈ ਨਹੀਂ ਕਰਦਾ। ਆਈ ਵਾਂਟ ਟੂ ਕਲੈਰੀਫਾਈ ਦਿਸ ਫਸਟ ਆਫ ਆਲ, but at the same time if we can show the role models to our youth ਕਿ ਦੇਖੋ ਇੰਨਾ ਅੱਛਾ ਕੰਮ ਹੋ ਰਿਹਾ। and secondly ਇਹਦਾ ਦੂਸਰਾ ਹੈ ਕਿ we also need to show the mainstream community ਕਿ we are very strong contributing members of this of the Calgary community। ਇਹ ਚੀਜ਼ਾਂ ਬਹੁਤ ਜ਼ਰੂਰੀ ਹੈ। ਬਿਲਕੁਲ ਠੀਕ ਹੈ। 70s ਦੇ ਟਾਈਮ ਦੇ ਰਵੀ ਨਾਥ ਜੀ ਕੈਲਗਰੀ, ਕੈਨੇਡਾ, ਐਲਬਰਟਾ ਦੇ ਵਿੱਚ ਆਏ ਹੋਏ ਨੇ, ਤੇ ਰਵੀ ਜੀ ਤੁਹਾਡੇ ਕੋਲੋਂ ਪੁੱਛਣਾ ਚਾਹਾਂਗੇ ਉਸ ਵੇਲੇ ਕਿੱਦਾਂ ਦੀਆਂ ਓਪਰਚੁਨਿਟੀਜ਼ ਹੁੰਦੀਆਂ ਸੀਗੀਆਂ? ਕਾਫੀ ਸੀ। ਖੈਰ ਸਟਾਰਟਿੰਗ ਤਾਂ ਕਾਲਜ ਸੀ, ਐਟ ਦੈਟ ਟਾਈਮ ਸਟੂਡੈਂਟਸ ਯੂਨੀਅਨ ਸੀ, ਸੋ ਇੰਟਰਨੈਸ਼ਨਲ ਸਟੂਡੈਂਟ ਸੀ, ਮਲਟੀਕਲਚਰਲਿਜ਼ਮ ਬਹੁਤ ਜ਼ਿਆਦਾ ਉਦੋਂ ਆ ਰਿਹਾ ਸੀ ਕਿ ਸਾਰੇ ਆਪਣੇ ਆਪਣੇ ਕਲਚਰ ਬਾਰੇ ਦੱਸੋ। ਸੋ ਆਈ ਵਾਜ਼ ਕੁਆਇਟ ਇਨਵੋਲਵਡ ਇਨ ਦੈਟ। ਬਟ ਆਈ ਥਿੰਕ ਇਨ ਦੋਜ਼ ਟਾਈਮਸ ਜਿਹੜੀਆਂ ਫੇਥ ਬੇਸਡ ਆਰਗੇਨਾਈਜੇਸ਼ਨਸ ਨੇ, ਚਰਚਿਸ ਸੀਗੀਆਂ ਜਿਹੜੀਆਂ, what I saw at that time was ਕਿ ਜਿਹੜੇ ਬੇਕ ਸੇਲਸ, ਜਿਸ ਨਾਲ ਮੋਸਟਲੀ ਵਿਮਨ ਜਿਹੜੀਆਂ ਲੇਡੀਜ਼ ਹੁੰਦੀਆਂ ਸੀ ਉਹ ਇਕੱਠੀਆਂ ਹੋ ਕੇ ਉਹਨਾਂ ਨੇ ਕੁਇਲਟਿੰਗ ਸੇਲ ਕਰ ਲਈ, ਬੇਕ ਸੇਲ ਕਰ ਲਈ, they would collect funds or they would actually get together and volunteer। so ਅੱਜ ਵੀ ਤੁਸੀਂ ਜਦੋਂ ਦੇਖਦੇ ਆ ਬੈਥਨੀ ਦੇਖ ਲਓ, ਟ੍ਰਿਨਿਟੀ ਫਾਊਂਡੇਸ਼ਨ ਦੇਖ ਲਓ, ਈਵਨ ਕੈਲਗਰੀ ਫਾਊਂਡੇਸ਼ਨ was started by a rancher। ਇਸ ਤਰ੍ਹਾਂ ਕਰਕੇ ਆਪਣਾ ਮਸਟਰਡ ਸੀਡ ਇਜ਼ ਦ ਨਿਕਸਨ ਫੈਮਿਲੀ। ਸੋ ਇਸ ਤਰ੍ਹਾਂ ਕਰਕੇ ਜਦੋਂ ਤੁਸੀਂ ਦੇਖਦੇ ਆ ਮੋਸਟ ਆਫ ਦੀਜ਼ ਆਰ ਸਟਾਰਟਡ ਥਰੂ ਫੇਥ ਬੇਸਡ। ਇਹ ਬਹੁਤ ਜ਼ਰੂਰੀ ਸੀਗਾ ਕਿ ਥਰੂ ਦੇਅਰ ਫੇਥ ਉਹਨਾਂ ਨੇ ਸੋਚਿਆ ਕਿ ਐਜ਼ ਪਾਰਟ ਆਫ ਕਮਿਊਨਿਟੀ ਗਿਵਿੰਗ, ਕਮਿਊਨਿਟੀ ਕਿਸ ਤਰ੍ਹਾਂ ਬਣਾਉਣੀ। ਐਂਡ ਆਈ ਥਿੰਕ ਦੀਪ ਯੂ ਮੈਨਸ਼ਨ ਦੈਟ ਕਮਿਊਨਿਟੀ ਗਿਵਿੰਗ ਸਟਾਰਟਸ ਫਰੋਮ ਅ ਗ੍ਰਾਸ ਰੂਟਸ। ਐਂਡ ਇਹ ਤੁਸੀਂ ਜਦੋਂ ਇੱਥੋਂ ਗ੍ਰਾਸ ਰੂਟਸ ਤੋਂ ਸ਼ੁਰੂ ਕਰਦੇ ਆ ਦੈਨ ਯੂ ਕੈਨ ਬਿਲਡ ਅਪ। ਅੱਜ ਆਪਾਂ ਦੇਖਦੇ ਹਾਂ ਮਸਟਰਡ ਸੀਡ ਨੂੰ ਤੇ ਸਾਨੂੰ ਆਉਂਦਾ ਕਿ ਬਹੁਤ ਵੱਡੀ ਸੰਸਥਾ ਹੈ, ਬਟ ਇਫ ਯੂ ਗੋ ਬੈਕ ਟੂ ਦ ਹਿਸਟਰੀ ਆਫ ਇਟ, ਜਾਂ ਕੈਲਗਰੀ ਫਾਊਂਡੇਸ਼ਨ ਦੀ ਹਿਸਟਰੀ ਦੇਖੋ, ਇਟ ਵਾਸ ਸਟਾਰਟਡ in somebody's basement। ਅੱਛਾ, ਇਹ ਵੀ ਹੈ ਨਾ ਰਵੀ ਜੀ ਕਿ ਅਸੀਂ ਹੌਲੀ ਹੌਲੀ ਕਰਦਿਆਂ ਸਿੱਖਦੇ ਹਾਂ। ਅੱਜ ਜੇ ਅਸੀਂ ਗੱਲ ਕਰੀਏ, ਅਸੀਂ ਇਮੀਗ੍ਰੇਟ ਤਾਂ ਹੋ ਗਏ ਪਰ ਅਸੀਂ ਨਾ ਆਪਣਿਆਂ 'ਚ ਹੀ ਰਹਿਣਾ ਸ਼ਾਇਦ ਸੇਫ ਐਂਡ ਸਿਕਿਉਰ ਸਮਝਦੇ ਆਪਣੇ ਆਪ ਨੂੰ, ਜਦਕਿ ਤੁਹਾਨੂੰ ਹਰ ਇੱਕ ਐਥਨੀਸਿਟੀ ਦੇ ਨਾਲ, ਇੱਥੋਂ ਦੀ ਮੇਨ ਸਟਰੀਮ ਦੇ ਨਾਲ ਵੀ ਵਿਚਰਨ ਦਾ ਮੌਕਾ ਮਿਲਦਾ ਜਦੋਂ ਤੁਸੀਂ ਕਿਸੇ ਸੰਸਥਾ ਦੇ ਨਾਲ ਜੁੜ ਕੇ ਵੋਲੰਟੀਅਰ ਕਰਦੇ ਆ। ਐਗਜ਼ੈਕਟਲੀ, ਤੁਸੀਂ ਆਪਣੇ ਬਾਰੇ ਉਹਨਾਂ ਨੂੰ ਸਿਖਾਉਂਦੇ ਆ ਔਰ ਉਹ ਤੁਹਾਡੇ ਬਾਰੇ ਸਿੱਖਦੇ ਆ। ਐਂਡ ਆਪਾਂ ਜਦੋਂ ਡਿਸਕ੍ਰਿਮੀਨੇਸ਼ਨ ਦੀ ਗੱਲ ਕਰਦੇ ਹਾਂ ਕਿ ਉਹ ਹੁੰਦੀ ਕਿਉਂ ਡਿਸਕ੍ਰਿਮੀਨੇਸ਼ਨ, ਕਿਉਂਕਿ ਇਗਨੋਰੈਂਸ ਕਰਕੇ ਹੁੰਦੀ ਹੈ। ਕਈ ਇਕਨੋਮਿਕ ਇਸ਼ੂਜ਼ ਵੀ ਹੁੰਦੇ, ਜਦੋਂ ਜੌਬਸ ਨਹੀਂ ਹੁੰਦੀਆਂ ਉਦੋਂ ਇਟਸ ਈਜ਼ੀ ਟੂ ਪਿਕ ਔਨ ਇਮੀਗ੍ਰੈਂਟਸ, ਦੈਟ ਕਾਈਂਡ ਆਫ ਸਟਫ। ਪਰ ਓਵਰਆਲ ਜਦੋਂ ਤੁਸੀਂ ਇਕੱਠਿਆਂ ਦੇ ਨਾਲ ਕੰਮ ਕਰਦੇ ਹੋ, ਇੱਕ ਦੂਸਰੇ ਦੇ ਨਾਲ ਕੰਮ ਕਰਦੇ ਹੋ ਔਰ ਜਾਂ ਕੁਛ ਵੀ ਕਰਦੇ ਹੋ ਔਰ ਇੰਟਰੈਕਟ ਹੀ ਕਰਦੇ ਹੋ, ਯੂ ਡੋਂਟ ਹੈਵ ਟੂ ਵਰਕ ਵਿਦ ਦੈਮ, ਉਹ ਤੁਹਾਡੇ ਬਾਰੇ ਜਦੋਂ ਸਿੱਖਦੇ ਆ ਦੇਰ ਇਜ਼ ਅ ਲੈਵਲ ਆਫ ਰਿਸਪੈਕਟ ਦੈਟ ਕਮਸ। ਸੋ ਇਹ ਚੀਜ਼ਾਂ ਸਾਰੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ ਕਿ ਇੰਟੀਗ੍ਰੇਸ਼ਨ ਆਈ ਥਿੰਕ ਇਹ ਬਣ ਗਿਆ ਹੁਣ ਕਿ ਇੱਕ ਕਲਿਕਸ ਬਣ ਗਏ ਨੇ, ਜਾਂ ਚਾਈਨੀਜ਼ ਕਮਿਊਨਿਟੀ, ਐਥਨੀਸਿਟੀ ਬਹੁਤ ਜ਼ਿਆਦਾ ਇੱਕ ਸਾਈਲੋਜ਼ ਬਣ ਗਈਆਂ ਨੇ। ਪਰ ਆਈ ਥਿੰਕ ਜਦੋਂ ਤੁਸੀਂ ਇੰਟੀਗ੍ਰੇਟ ਕਰਦੇ ਆ ਦੇਰ ਇਜ਼ ਸੋ ਮਚ ਮੋਰ ਟੂ ਲਰਨ। ਐਨਰਿਚਿੰਗ ਹੁੰਦੀ ਉਹ ਕਮਿਊਨਿਟੀ ਜਿੱਥੇ ਸਾਰੇ ਇਕੱਠੇ ਹੋ ਕੇ ਕੰਮ ਕਰਦੇ। ਬਿਲਕੁਲ। ਦੀਪ, ਯੂ ਹੈਵ ਬੀਨ ਰੀਸੈਂਟਲੀ ਰੈਕਗਨਾਈਜ਼ਡ, ਰੈਕਗਨੀਸ਼ਨ ਦੀ ਰਵੀ ਜੀ ਨੇ ਗੱਲ ਕੀਤੀ ਸੀਗੀ, ਹਾਊ ਡਜ਼ ਇਟ ਫੀਲ? ਖੁਦ ਨੂੰ ਹਾਲੇ ਉਹ ਐਕਸੈਪਟ ਵੀ ਨਹੀਂ ਹੋ ਰਿਹਾ ਓਨੈਸਟਲੀ, ਕਿਉਂਕਿ ਮੈਂ ਜੋ ਵੀ ਕਮਿਊਨਿਟੀ 'ਚ ਕੰਮ ਕੀਤਾ ਆ ਉਹ ਇਸ ਲਈ ਕੀਤਾ ਕਿਉਂਕਿ ਮੈਂ ਹੈਲਪ ਕਰਨਾ ਚਾਹੁੰਦੀ ਹਾਂ। ਜਿਹੜੀ ਵੀ ਮੇਰੀ ਨੋਨ ਪ੍ਰੋਫਿਟ ਆ, ਜਿਹੜੇ ਵੀ ਆਪਣੇ ਟੀਮ ਮੈਂਬਰਸ ਆ, ਉਹ ਇਸ ਲਈ ਕਰਦੇ ਕਿਉਂਕਿ ਉਹ ਖੁਦ ਇੱਕ ਡਿਫਰੈਂਸ ਬਣਾਉਣਾ ਚਾਹੁੰਦੇ ਆ ਇਸ ਕਮਿਊਨਿਟੀ 'ਚ, ਕਿਉਂਕਿ ਉਹ ਆਪਣੇ ਫਿਊਚਰ ਦੇ ਪੋਲੀਟੀਸ਼ੀਅਨਸ ਆ, ਉਹ ਆਪਣੇ ਫਿਊਚਰ ਦੇ ਟੀਚਰਸ ਆ, ਲਾਇਰਸ ਆ, ਐਂਡ ਦੇ ਵਾਂਟ ਟੂ ਮੇਕ ਅ ਡਿਫਰੈਂਸ ਐਂਡ ਦੇ ਵਾਂਟ ਟੂ ਮੇਕ ਅ ਵਰਲਡ ਦੈਟ ਇਜ਼ ਫੁੱਲ ਆਫ ਪੋਜ਼ਿਟਿਵਿਟੀ। ਔਰ ਇਸ ਲਈ ਇਸ ਕੰਮ 'ਚ
आप पूरी दिल जान लगाती और to be recognized by the Alberta government, by the Honourable Salma Khani ji and the Honourable Tanya Fur was a huge honour. Naal di naal the next day मेरा जन्मदिन सीगा, so it was a very overwhelming weekend, and I'm very, very grateful for that recognition, and that recognition goes not only to me but to my community and to the entire Youth Helping Youth team, because it takes a village. That's sweet. Well said, very well said, Deep. ਰਵੀ ਜੀ, ਮੈਂ ਇਸੇ ਗੱਲ ਤੇ ਆਉਣ ਵਾਲੀ ਸੀਗੀ ਕਿ ਇਟਸ ਨਾਟ ਜਸਟ ਵਨ ਪਰਸਨ, ਤੁਸੀਂ ਆਪਣੇ ਆਪ ਦੇ ਵਿੱਚ ਫੁਲਫਿਲਮੈਂਟ ਤੁਹਾਨੂੰ ਐਜ਼ ਐਨ ਇੰਡੀਵਿਜੂਅਲ ਮਿਲ ਰਹੀ ਆ, ਹੀਲਿੰਗ ਪ੍ਰੋਸੈਸ ਤੁਹਾਡਾ ਵੀ ਨਾਲ ਨਾਲ ਚੱਲ ਰਿਹਾ ਜੋ ਤੁਸੀਂ ਵੋਲੰਟੀਅਰ ਕਰਦੇ ਹੋ, ਪਰ ਉਸ ਤੋਂ ਇਲਾਵਾ ਇਟ ਟੇਕਸ ਅ ਟੀਮ, ਐਜ਼ ਸ਼ੀ ਸੈਡ, ਟੇਕਸ ਅ ਵਿਲੇਜ. Huge team. It's a huge team that works together. Different skill sets ਹੁੰਦੇ ਜਿਹੜੇ ਇਕੱਠੇ ਆਉਂਦੇ ਨੇ, like minded people ਹੁੰਦੇ, but one thing has to be very common. ਉਹਦੇ ਵਿੱਚ ਇਹ ਹੈ ਕਿ ਤੁਹਾਡੀ ਇੰਟੈਂਸ਼ਨ ਜਿਹੜੀ ਹੈ, ਭਾਵਨਾ ਜੋ ਹੈ to give back to the community, I think that ਉਹ like mindedness ਬਹੁਤ ਜ਼ਰੂਰੀ ਹੁੰਦੀ ਹੈ. ਐਟਲੀਸਟ ਫॉर ਮੀ ਇਟਸ ਵੈਰੀ ਇੰਪੋਰਟੈਂਟ. ਜਿਹੜੀ ਸਾਡੀ ਆਪਣੀ ਟੀਮ ਹੁੰਦੀ ਹੈ ਕਿ ਵੀ ਔਨ that level, on the basic core ਜਿਹੜਾ ਵੈਲਿਊ ਹੈ, ਉਹ ਇਹ ਹੋਣਾ ਚਾਹੀਦਾ ਕਿ ਵੀ ਆਰ ਆਲ ਵਰਕਿੰਗ ਟੂਗੇਦਰ ਫॉर द common good. ਜੇ ਤੁਹਾਡੇ 'ਚ ਇਹ ਹੈਗੀ, the rest of it is all different team ਹੁੰਦੀ, ਤੁਸੀਂ ਸਾਰੇ ਇਕੱਠੇ ਕਰ ਇੱਕ ਬੰਦਾ ਤੱਕ ਕਦੀ like I said, ਇਹ ਨਹੀਂ ਕਿ you can make a difference, one person can make a difference in somebody else's life, but when you start working from a grassroots level to a bigger level, ਤੁਸੀਂ ਜਿਹੜਾ ਹਾਇਰ ਲੈਵਲ ਤੇ ਕੰਮ ਕਰਦੇ ਹੋ, you open things up, it's very important to bring people together. ਔਰ ਖਾਸ ਕਰ ਦੀਪ ਵਰਗੇ ਬੱਚੇ ਜਦੋਂ ਆਉਂਦੇ, ਯੂਥ ਆਉਂਦਾ ਸਾਡੇ ਨਾਲ ਆ ਕੇ ਕੰਮ ਕਰਦਾ, the future is them, this is about them. ਬਿਲਕੁਲ ਠੀਕ ਹੈ, and you have paved the way. I should respect. Absolutely you have made the way for us. There's many people that paved the way, but ਸਾਡੇ ਲਈ ਕਿਸੇ ਨੇ ਕੀਤਾ ਹੋਇਆ ਅੱਗੇ. ਅੱਛਾ, ਇੱਕ ਹੈ social benefits, ਫਿਰ communication skills ਤੁਹਾਡੀਆਂ ਬਣਦੀਆਂ, we've discussed that, ਪਰ ਇਹਦੇ ਨਾਲ ਹੀ question ਇਹ ਵੀ ਉੱਠਦਾ ਕਿ economic benefits ਕੀ ਹੈ ਇਹਦੇ 'ਚ? ਉਹ ਸਭ ਤੋਂ ਵੱਡਾ ਕੁਐਸਚਨ ਹੁੰਦਾ, ਸਪੈਸ਼ਲੀ ਆਪਣੀ ਕਮਿਊਨਿਟੀ ਦੇ ਵਿੱਚ ਮੈਂ ਆ ਕੇ ਇਹ ਬਹੁਤ ਸੁਣਿਆ ਕਿ ਇਹਦੇ ਪੈਸੇ ਕਿੰਨੇ ਮਿਲਦੇ, ਇਹ 'ਚ ਕੀ ਮਿਲਦਾ, ਫਿਰ ਤੈਨੂੰ ਕੀ ਮਿਲਦਾ, ਤੂੰ ਆਪਣੇ ਜਾ ਕੇ ਟਾਈਮ ਵੇਸਟ ਕਰਦੀ ਆ ਆਲ ਦਾ ਟਾਈਮ ਕੰਸਿਸਟੈਂਟਲੀ. ਆਫਟਰ ਵਾਈਲ ਤੁਸੀਂ ਨਮ ਹੋ ਜਾਂਦੇ, ਤੁਸੀਂ ਉਹਨੂੰ ਜਵਾਬ ਵੀ ਨਹੀਂ ਦਿੰਦੇ. ਆਈ ਵਿਲ ਸੇ ਟੂ ਪੀਪਲ ਕਿ ਇਹਦਾ ਇਕਨੋਮਿਕ ਬੈਨੀਫਿਟ ਹੈਗਾ, ਜੇ ਤੁਸੀਂ ਬਿਗ ਪਿਕਚਰ ਦੇਖੋ, ਦੈਟਸ ਹਿਊਜ. ਪਹਿਲੀ ਗੱਲ ਤਾਂ ਇਕਨੋਮਿਕ ਬੈਨੀਫਿਟ ਤੁਹਾਨੂੰ ਹੁੰਦਾ ਕਈ ਵਾਰੀ ਕਿ ਸਮਟਾਈਮਸ ਯੂ ਆਰ ਇਨ ਅ ਪੈਥ ਵਿਚ ਕੈਨ ਬਿਲਡ ਯੂਰ ਕਰੀਅਰ, ਔਰ ਕੈਨ ਆਈ ਨੋ ਕਿ ਮੇਰੇ ਵੋਲੰਟੀਅਰਿਜ਼ਮ ਨੇ ਮੈਨੂੰ ਈਵਨ ਇਨ ਮਾਈ ਕਰੀਅਰ ਐਸਪੈਕਟਸ ਦੇ ਵਿੱਚ ਕਾਫੀ ਹੈਲਪ ਕੀਤਾ. ਇਟ ਕੈਨ ਰੀਅਲੀ, ਤੁਸੀਂ ਹੋਰ ਇੰਨੀਆਂ ਸਕਿੱਲ ਸੈਟਸ ਸਿੱਖਦੇ ਹੋ ਜਿਹੜੀਆਂ ਤੁਹਾਡੀ ਜ਼ਿੰਦਗੀ 'ਚ ਵੀ ਤੁਹਾਨੂੰ ਪਰਸਨਲੀ ਪ੍ਰੋਫੈਸ਼ਨਲੀ ਕੰਮ ਆਉਂਦੀਆਂ. ਸੋ ਉਹ ਬੈਨੀਫਿਟਸ ਜਿਹੜੇ ਜੇ ਤੁਸੀਂ ਦੇਖੋ, ਦੀ ਇਵੈਂਚੁਅਲੀ ਟਰਨ ਇਨਟੂ ਕਿ ਇਹਦਾ ਕਹਿੰਦੇ ਹੁੰਦੇ ਨਾ, ਵਾਟ ਇਜ਼ ਦੀ ਰੇਟ ਆਫ ਇਨਵੈਸਟਮੈਂਟ ਤੁਹਾਡੀ ਇੱਥੇ, ਕਿ ਰਿਟਰਨ ਆਫ ਇਨਵੈਸਟਮੈਂਟ. ਸੋ ਵੋਲੰਟੀਅਰਿਜ਼ਮ ਦੀ ਜਿਹੜੀ ਰਿਟਰਨ ਆਫ ਇਨਵੈਸਟਮੈਂਟ ਇਜ਼ ਕਿ ਜਿਹੜੀ ਆਪਣੀ ਕਮਿਊਨਿਟੀ ਆ, ਇਫ ਇਟਸ ਪ੍ਰੋਗਰੈਸਿਵ, ਸਾਡੇ ਜੇ ਤੁਸੀਂ ਮਨੀ ਦੇਖਣਾ ਤਾਂ ਸਾਡੇ ਟੈਕਸ ਡਾਲਰਸ ਘੱਟ ਜਾ ਰਹੇ. ਵੈਨ ਉਹ ਕਹਿੰਦੇ ਨਾ, ਪ੍ਰੀਵੈਂਸ਼ਨ ਇਜ਼ ਮਚ ਬੈਟਰ ਦੈਨ ਦ ਕਿਉਰ. ਸੋ ਇਫ ਅਸੀਂ ਇੱਕ ਬੰਦੇ ਨੂੰ ਮੈਂਟਲ ਹੈਲਥ 'ਤੇ ਜੇ ਹੈਲਪ ਪਹਿਲਾਂ ਹੀ ਕਰ ਦਈਏ, ਉਹਦੀ ਪਹਿਲਾਂ, ਦ ਕਾਸਟ ਆਫ ਹੈਲਪਿੰਗ ਦੈਟ ਪਰਸਨ ਹੀਅਰ ਰਾਈਟ ਨਾਓ, ਮਾਈ ਟਾਈਮ ਇਜ਼ ਵੈਲ ਸਰਵਡ. ਕਿਉਂਕਿ ਫਿਰ ਇਫ ਵੀ ਡੋਂਟ, ਉਹ ਜਿਹੜਾ ਕਾਸਟ ਹੋਣਾ ਇਨ ਹਸਪੀਟਲਸ, ਇਨ ਮੈਂਟਲ ਹੈਲਥ ਇੰਸਟੀਟਿਊਸ਼ਨਸ, ਰੀਹੈਬਲੀਟੇਸ਼ਨ ਦਾ ਕਾਸਟ ਤੁਸੀਂ ਦੇਖਿਓ, ਐਂਡ ਦੇਰਸ ਲੋਟਸ ਆਫ ਸਟੈਟਸ, ਆਪਾਂ ਸਟੈਟਸ ਦੀ ਗੱਲ ਨਹੀਂ ਕਰ, ਵੀ ਕੈਨ ਬ੍ਰਿੰਗ ਅਪ ਟੂ ਸੇ ਕਿ ਉਹ ਕਿੰਨਾ ਕਾਸਟ ਹੁੰਦਾ, ਉਹ ਕੌਣ ਪੇ ਕਰ ਰਿਹਾ, ਇਵੈਂਚੁਅਲੀ ਆਪਾਂ ਹੀ ਪੇ ਕਰ ਰਹੇ ਨਾ. ਸੋ ਆਈ ਥਿੰਕ ਆਲ ਥੀਸ ਥਿੰਗਸ ਇਕਨੋਮਿਕ ਬੈਨੀਫਿਟਸ ਹੁੰਦੇ ਨੇ. ਆਈਵ ਸੀਨ ਮਾਈ ਸੈਲਫ ਪੀਪਲ ਦੈਟ ਵੋਲੰਟੀਅਰ ਇਨ ਡਿਫਰੈਂਟ ਵੇਜ਼, ਐਂਡ ਉਹ ਇਸ ਤਰ੍ਹਾਂ ਨੈਟਵਰਕ ਕਰਦੇ ਨੇ, ਕਨੈਕਸ਼ਨਸ ਹੁੰਦੇ ਨੇ, ਵਿਚ ਓਪਨਸ ਅਪ ਸੋ ਮਨੀ ਡੋਰਸ ਫॉर them. ਸੋ ਇਹ ਨਹੀਂ ਕਿ ਜੇ ਆਪਾਂ ਦੇਖੀਏ ਕਿ ਇੰਸਟੈਂਟ ਗ੍ਰੈਟੀਫਿਕੇਸ਼ਨ ਵੀ ਅੱਜ ਸਾਨੂੰ ਡਾਲਰ ਕਿੰਨੇ ਮਿਲੇ, ਯੂ ਡੋਂਟ ਹੈਵ ਟੂ ਥਿੰਕ ਇਨ ਦੋਜ਼ ਟਰਮਸ, but think in the bigger picture of economic benefits. So now as we have to wrap up, ਤੇ ਦੀਪ ਹੁਣ ਮੈਂ ਤੁਹਾਡੇ ਕੋਲ ਪੁੱਛਣਾ ਚਾਹੂੰਗੀ, are you going to continue ਹਮੇਸ਼ਾ ਲਾਈਫ ਟਾਈਮ ਲਈ, ਜਾਂ ਤੁਹਾਨੂੰ ਲੱਗਦਾ ਕਿ ਓਕੇ ਦਿਸ ਮਚ ਇਜ਼ ਇਨਫ? ਕੀ ਸੋਚਦੇ ਆ? No, absolutely. Volunteering, I think, as ਜਦੋਂ ਮੈਂ ਆਪਣੀ ਸਟੋਰੀ ਸ਼ੇਅਰ ਕੀਤੀ ਸੀ, volunteering I think ਮੇਰੇ ਫੈਮਿਲੀ 'ਚ it's in our blood, ਔਰ ਜਦੋਂ ਵੀ ਕਿਸੇ ਨੂੰ ਹੈਲਪ ਦੀ ਲੋੜ ਹੁੰਦੀ ਹੈ, ਹਮੇਸ਼ਾ we're always there to help and support. And ਮੈਂ ਖੁਦ ਇੱਕ ਪ੍ਰੋਫੈਸ਼ਨ, ਖੁਦ ਆਪਣੀ ਮਰਜ਼ੀ ਨਾਲ ਮੈਂ ਪ੍ਰੋਫੈਸ਼ਨ 'ਚ ਸੋਸ਼ਲ ਜਸਟਿਸ ਜਾਣਾ ਚਾਹੁੰਦੀ ਹਾਂ, ਔਰ ਮੈਂ ਲਾਇਰ ਬਣਨਾ ਚਾਹੁੰਦੀ ਹਾਂ, and I want to really make a difference in our community and really advocate for youth issues. And I think I will never stop, ਭਾਵੇਂ ਮੇਰਾ workload ਸ਼ਾਇਦ increase ਹੋ ਜਾਏ, ਭਾਵੇਂ ਘੰਟੇ ਘੱਟ ਜਾਣ volunteer ਵੱਲ, but ਹਮੇਸ਼ਾ I will do it, because I think ਕਿਤੇ ਨਾ ਕਿਤੇ ਦੁਨੀਆ ਇੰਨੀ busy ਹੋ ਜਾਂਦੀ ਹੈ that we forget the humanity of things. ਔਰ as ਜਦੋਂ ਤੁਸੀਂ experience ਵੀ share ਕਰ ਰਹੇ ਸੀਗੇ ਕਿ ਜਦੋਂ ਆਪਾਂ culture ਜਾਂ different groups ਆਪਾਂ ਕਹਿ ਦਿੰਦੇ ਹਾਂ ਕਿ this group ਨੇ ਆ ਕੀਤਾ, ਉਹ ਕੀਤਾ, but ਜਦੋਂ ਇੱਕ experience ਆਉਂਦਾ ਉਹ fulfillment ਦਾ, then you only see a person and you only see their need and how you have helped them. So I think it just comes down to humanity and making the world a better place. ਬਿਲਕੁਲ. ਰਵੀ ਜੀ, ਤੁਹਾਡਾ ਫਾਈਨਲ ਮੈਸੇਜ?
I will say कि please keep on volunteering, ਕਿਸੇ ਤਰ੍ਹਾਂ ਵੀ ਕਰੋ, and volunteering like I said is not necessary ਇੱਕ professionally ਕਰਨਾ ਤੁਸੀਂ ਜਾਂ ਕਿਸੇ ਬਹੁਤ ਵੱਡੀ ਸੰਸਥਾ ਨੂੰ join ਕਰਨਾ. I think I call them natural helpers, ਇੱਕ term I think Alberta Health Services use ਕਰਦੇ ਆ ਕਿ ਜਿਹੜੇ ਬੰਦੇ community ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਉਹ ਕਿਸ ਤਰ੍ਹਾਂ ਕੰਮ ਕਰ ਰਹੇ ਨੇ, they continue helping people. So ਜੋ ਅਗਰ ਤੁਹਾਡੇ 'ਚ ਕੁਛ ਵੀ ਹੈ, ਥੋੜਾ ਵੀ time ਹੈ, naturally ਵੀ ਤੁਸੀਂ ਕਰ ਸਕਦੇ ਹੋ, please continue doing it. It's for the betterment of our community, our grandchildren. ਬਿਲਕੁਲ ਠੀਕ ਹੈ, ਐਂਡ ਆਈ ਰੀਲੀ ਅਪਰੀਸ਼ੀਏਟ ਤੁਹਾਡੇ ਦੋਨਾਂ ਦੀ ਪ੍ਰੈਜ਼ੈਂਸ ਅੱਜ ਦੇ ਪ੍ਰੋਗਰਾਮ ਰੋਸ਼ਨੀ ਦੇ ਵਿੱਚ. ਬਹੁਤ ਖੂਬਸੂਰਤ ਔਰ ਅੱਛਾ ਟਾਈਮ ਤੁਹਾਡੇ ਨਾਲ ਅਸੀਂ ਸਪੈਂਡ ਕੀਤਾ ਔਰ ਚੰਗੀਆਂ ਗੱਲਾਂ ਸਿੱਖੀਆਂ ਨੇ. ਥੈਂਕ ਯੂ ਸੋ ਮਚ. Thank you very much, and keep it going, Deep. Thank you. Really wonderful to see this happening. Thank you so much. Thank you.